ਕੈਂਸਰ ਇੱਕ ਅਮਰ ਬੇਲ ਦੀ ਤਰ੍ਹਾਂ ਹੈ ਜੀ। ਠੀਕ ਹੈ। ਉਹਨੂੰ ਕਿਸੇ ਸ਼ੂਗਰ ਜਾਂ ਇਕੱਲੇ ਇਹ ਨਹੀਂ ਵੀ ਭਾਈ ਉਹਨੇ ਦੁੱਧ ਪੀ ਕੇ ਵੱਡਾ ਹੋਣਾ ਉਹਨੇ ਖੂਨ ਚੂਸ ਕੇ ਵੱਡਾ ਹੋਣਾ ਤੁਹਾਡਾ। ਪਰ ਜਿਹੜਾ ਬ੍ਰੈਸਟ ਕੈਂਸਰ ਹੈ ਨਾ, ਜੇ ਕਹਿੰਦੇ ਇਹਦੇ ਵਰਗਾ ਨਰਮ ਕੈਂਸਰ ਵੀ ਕੋਈ ਨਹੀਂ, ਇਹਦੇ ਵਰਗਾ ਭੈੜਾ ਵੀ ਕੋਈ ਨਹੀਂ। ਇੱਕ ਔਰਤ ਨੇ ਕੀ ਕਰਨਾ, ਸਿਰਫ ਸ਼ੀਸ਼ੇ ਮੂਹਰੇ ਖੜੇ ਹੋ ਕੇ ਇੱਦਾਂ ਹੱਥ ਰੱਖ ਕੇ ਬ੍ਰੈਸਟ ਨੂੰ ਪੂਰੀ ਨੂੰ ਆਪਦੀ ਨੂੰ ਪੈਲਪੇਟ ਕਰਨਾ, ਜਿਹਦੇ ਵਿੱਚ ਉਹਨੇ ਕਿਹਾ ਕਿ ਨਿੰਮ, ਕੱਚੀ ਹਲਦੀ, ਤੁਲਸੀ ਦੇ ਡਾਇਰੀ ਪ੍ਰੋਡਕਟਸ ਦੇ ਉਹਨੂੰ ਬਿਲਕੁਲ ਸ਼ੂਗਰ ਨੂੰ ਬੰਦ ਕਰਕੇ ਵੀ ਅਸੀਂ ਕੈਂਸਰ ਦੇ ਸੈੱਲਾਂ ਨੂੰ ਭੁੱਖੇ ਮਾਰਤਾ। ਉਹਦਾ ਕਾਰਨ ਵੀ ਨਹੀਂ ਹੈ ਕਿ ਅਗਿਆਨਤਾ। ਲੋਕ ਦੇਸੀ ਟੋਟਕਿਆਂ 'ਚ ਰਹਿੰਦੇ ਆ ਜਾਂ ਇਸ ਬਿਮਾਰੀ ਦਾ ਨਾਮ ਲੈਣ ਤੋਂ ਹੀ ਡਰਦੇ। ਓਪੀਨੀਅਨ ਕੀ ਹੁੰਦਾ ਆਪਣੇ ਲੋਕਾਂ ਨੂੰ, ਤੇ ਕਹਿ ਦੋ ਕਿ ਜੇ ਕਿਸੇ ਨੂੰ ਬਲੱਡ ਟੈਸਟ ਤੁਸੀਂ ਕਹਿ ਦੋ ਨਾ, ਉਹ ਨੋਰਮਲ ਆ ਜੇ ਰਿਪੋਰਟ, ਉਹ ਕਹਿੰਦਾ ਯਾਰ ਇਹ ਤਾਂ ਨੋਰਮਲ ਆ ਗਿਆ, ਮੇਰੇ ਤਾਂ ਪੈਸੇ ਖਰਾਬ ਹੋ ਗਏ। ਕਿ ਜਿਹਦੇ ਲਈ ਕਿ ਸਕੂਲ ਦੇ ਐਜੂਕੇਸ਼ਨ ਲੈਵਲ ਤੋਂ ਲੈ ਕੇ ਕਿ ਸਕੂਲਾਂ ਦੇ ਵਿੱਚ ਹੀ ਬੱਚਿਆਂ ਨੂੰ ਇਹ ਅਵੇਅਰ ਕੀਤਾ ਜਾਣਾ ਚਾਹੀਦਾ ਵੀ ਯਾਰ ਨਹੀਂ, ਸਿਹਤ ਤੋਂ ਵੱਡਾ ਕੁਛ ਨਹੀਂ ਹੈ। ਔਰ ਇੱਕ ਮੇਨ ਕਾਰਨ ਹੈ ਜਿਹੜਾ ਉਹ ਹੈਗਾ ਜੈਨੇਟਿਕਲ ਮੋਡੀਫਾਈਡ ਪ੍ਰੋਡਕਟਸ। ਅਸੀਂ ਕਹਿੰਦੇ ਹਾਂ ਡਾਈਟ ਦਾ ਇੱਕ ਰੋਲ ਹੈ, ਪਰ ਇਮਿਊਨਿਟੀ ਬੂਸਟਰ ਠੀਕ ਹੈ। ਪਰ ਇਹ ਨਹੀਂ ਵੀ ਤੁਸੀਂ ਕਹੋ ਜੀ ਕੋਈ ਬੰਦਾ ਕੋਈ ਯਾਰ ਮੈਂ ਤਾਂ ਕੈਂਸਰ ਸੈੱਲ ਭੁੱਖੇ ਮਾਰ ਦੂੰਗਾ। ਪਰ ਜਿਹੜਾ ਮੇਨ ਕਾਰਨ ਹੈ ਜਿਹਨੂੰ ਹਰ ਬੰਦਾ ਇਗਨੋਰ ਕਰਦਾ, ਉਹ ਹੈਗਾ ਵੀ ਵਾਤਾਵਰਨ ਦਾ ਪਲੀਤ ਹੋਣਾ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਅਰਸ਼ਮਾਨ ਹੈ। ਦੋਸਤੋ ਅੱਜ ਅਸੀਂ ਨਾ ਬਠਿੰਡਾ ਦੇ ਵਿੱਚ ਬੰਬੇ ਗੈਸਟਰੋ ਤੇ ਕੈਂਸਰ ਹਸਪੀਟਲ ਦੇ ਵਿੱਚ ਆਏ ਹਾਂ ਡਾਕਟਰ ਮਨਜੀਤ ਜੌੜਾ ਜੀ ਕੋਲੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕੈਂਸਰ ਦੇ ਸੰਬੰਧ ਦੇ ਵਿੱਚ ਕਿ ਅਸਲ ਦੇ ਵਿੱਚ ਕੈਂਸਰ ਹੁੰਦਾ ਕੀ ਹੈ, ਇੱਕ ਆਮ ਇਨਸਾਨ ਨੂੰ ਕੈਂਸਰ ਕਿਵੇਂ ਹੋ ਜਾਂਦਾ ਹੈ, ਇਹਦੇ ਲੱਛਣ ਕੀ ਨੇ, ਕਿਵੇਂ ਇੱਕ ਇਨਸਾਨ ਨੂੰ ਇਹ ਖਾ ਜਾਂਦਾ। ਪੂਰੇ ਸਵਾਲ ਜਵਾਬ ਕੈਂਸਰ ਦੇ ਸੰਬੰਧ ਵਿੱਚ ਡਾਕਟਰ ਮਨਜੀਤ ਜੌੜਾ ਜੀ ਨਾਲ ਆਪਾਂ ਕਰਾਂਗੇ ਤੇ ਇਹਦੇ ਰੋਕਥਾਮ, ਇਹਦੇ ਇਲਾਜ, ਇਹਦੇ ਲੱਛਣ, ਇਹਦੇ ਬਾਰੇ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇਵਾਂਗੇ। ਅਗਰ ਤੁਸੀਂ ਪਹਿਲੀ ਵਾਰ ਮੇਰੇ YouTube ਚੈਨਲ ਜਾਂ Facebook ਤੇ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਮੈਨੂੰ ਫੋਲੋ ਕਰ ਲਓ ਤੇ ਸਬਸਕ੍ਰਾਈਬ ਕਰ ਲਓ, ਕਿਉਂਕਿ ਹੋਰ ਵੀ ਅਸੀਂ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਮੈਂ ਡਾਕਟਰ ਮਨਜੀਤ ਸਿੰਘ ਜੌੜਾ, ਸੀਨੀਅਰ ਕੰਸਲਟੈਂਟ ਓਨਕੋਲੋਜਿਸਟ, ਬੰਬੇ ਗੈਸਟਰੋ ਐਂਡ ਕੈਂਸਰ ਇੰਸਟੀਚਿਊਟ, ਪਾਵਰ ਹਾਊਸ ਰੋਡ, ਡੱਬਾਵਾਲੀ ਰੋਡ, ਤੇ ਪ੍ਰੈਗਮਾ ਮੈਡੀਕਲ ਇੰਸਟੀਚਿਊਟ, ਡੱਬਾਵਾਲੀ ਰੋਡ। ਸਰ, ਲੋਕਾਂ ਦੇ ਮਨ ਦੇ ਵਿੱਚ ਨਾ ਬਹੁਤ ਸਾਰੇ ਸਵਾਲ ਨੇ ਕੈਂਸਰ ਦੇ ਸੰਬੰਧ ਦੇ ਵਿੱਚ, ਤੇ ਅਸੀਂ ਉਹਨਾਂ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ। ਸਭ ਤੋਂ ਪਹਿਲਾਂ ਇਹ ਦੱਸੋ ਕਿ ਕੈਂਸਰ ਐਕਚੁਅਲ ਦੇ ਵਿੱਚ ਕੀ ਚੀਜ਼ ਹੁੰਦੀ ਹੈ? ਕੋਈ ਖੂਨ ਦੀ ਗੰਢ ਹੁੰਦੀ ਹੈ ਜਾਂ ਮਾਸ ਦੀ ਗੰਢ ਹੁੰਦੀ ਹੈ? ਕੈਂਸਰ ਹੁੰਦਾ ਕੀ ਹੈ ਸਰ? ਕੈਂਸਰ ਅਸਲ 'ਚ ਕੀ ਹੈ ਕਿ ਕੋਈ ਵੀ ਅਨਕੰਟਰੋਲਡ ਗਰੋਥ ਹੈ। ਜਿਵੇਂ ਬਾਡੀ ਦੇ ਵਿੱਚ ਕੋਈ ਵੀ ਪਾਰਟ ਹੈ, ਉਹਦੇ ਵਿੱਚ ਡੇਲੀ ਸੈੱਲ ਬਣਦੇ ਨੇ, ਟੁੱਟਦੇ ਨੇ, ਪਰ ਉਹਨਾਂ ਦੇ ਬਾਡੀ ਦਾ ਇੱਕ ਕੰਟਰੋਲ ਹੈ ਕਿ ਇਸ ਸੈੱਲ ਦੀ ਇੰਨੀ ਲਾਈਫ ਹੈ ਤੇ ਉਸ ਤੋਂ ਬਾਅਦ ਇਸ ਸੈੱਲ ਨੇ ਡੈਥ ਹੋ ਜਾਣੀ ਹੈ ਤੇ ਉਹ ਸੈੱਲ ਰਿਕਵਰ ਕਰ ਜਾਂਦਾ ਹੈਗਾ, ਵੀ ਹੀਲ ਹੋ ਜਾਂਦਾ। ਪਰ ਕੈਂਸਰ ਸੈੱਲ ਦੇ ਵਿੱਚ ਅਨਕੰਟਰੋਲ ਗਰੋਥ ਹੈ। ਜਿਵੇਂ ਆਪਾਂ ਜੇ ਐਗਜ਼ਾਮਪਲ ਦੇ ਤੌਰ ਤੇ ਕਹਿ ਦਈਏ, ਇੱਕ ਦਰਖਤ ਦੇ ਉੱਤੇ ਅਮਰ ਬੇਲ ਗਿਰ ਜਾਂਦੀ ਹੈ ਤਾਂ ਅਮਰ ਬੇਲ ਉਸ ਦਰਖਤ ਤੋਂ ਆਪਣਾ ਨਿਊਟ੍ਰੀਸ਼ਨ ਲੈ ਕੇ ਅਨਕੰਟਰੋਲਡ ਗਰੋਥ ਕਰਦੀ ਰਹਿੰਦੀ ਹੈ ਤੇ ਜਿਹੜਾ ਐਕਚੁਅਲ ਦਰਖਤ ਹੁੰਦਾ ਉਹਨੂੰ ਸੁਕਾ ਦਿੰਦੀ ਹੈ, ਆਪ ਗਰੋ ਕਰਦੀ ਰਹਿੰਦੀ ਹੈ। ਇਸੇ ਤਰ੍ਹਾਂ ਜਿਹੜੇ ਕੈਂਸਰ ਸੈੱਲ ਨੇ ਉਹ ਖੁਦ ਗਰੋ ਕਰਦੇ ਰਹਿੰਦੇ ਆ ਤੇ ਆਉਣ ਵਾਲੇ ਸਮੇਂ 'ਚ ਹੌਲੀ ਹੌਲੀ ਬਾਡੀ ਦੇ ਜਿਹੜੇ ਪਾਰਟਸ ਹੈ ਉਹਨਾਂ ਨੂੰ ਉਹ ਡਿਸਟਰੋਏ ਕਰਦੇ ਨੇ। ਬਾਡੀ ਦੇ ਵਿੱਚ ਕੈਂਸਰ ਕਿਸੇ ਵੀ ਹਿੱਸੇ ਵਿੱਚ ਹੋ ਸਕਦਾ ਹੈਗਾ, ਠੀਕ ਹੈ। ਪਰ ਜੇ ਔਰਤਾਂ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੇ ਕਾਮਨ ਕੈਂਸਰਸ ਨੇਗੇ ਉਹ ਹੈਗਾ ਛਾਤੀ ਦਾ ਕੈਂਸਰ, ਬੱਚੇਦਾਨੀ ਦਾ ਕੈਂਸਰ, ਬੱਚੇਦਾਨੀ ਦੇ ਮੂੰਹ ਦਾ ਕੈਂਸਰ ਕਹਿ ਸਕਦੇ ਆ, ਅੰਡਕੋਸ਼ ਦਾ ਕੈਂਸਰ, ਖਾਣੇ ਦੀ ਨਲੀ, ਅੰਤੜੀਆਂ ਦਾ ਕੈਂਸਰ। ਇਹ ਕਾਮਨੈਸਟ ਕੈਂਸਰਾਂ ਚੋਂ ਗਿਣੇ ਜਾਂਦੇ ਜਿਹੜੇ ਔਰਤਾਂ ਦੇ ਵਿੱਚ ਪਾਏ ਜਾਂਦੇ ਨੇ। ਅਗਰ ਮੇਲਸ ਦੇ ਵਿੱਚ ਦੇਖਿਆ ਜਾਵੇ ਤਾਂ ਮੇਲਸ ਦੇ ਵਿੱਚ ਹੈਡ ਨੈਕ ਦਾ ਕੈਂਸਰ, ਫੇਫੜੇ ਦਾ ਕੈਂਸਰ, ਗਦੂਦ ਦਾ ਕੈਂਸਰ, ਅੰਤੜੀਆਂ ਦਾ ਕੈਂਸਰ, ਖਾਣੇ ਦੀ ਨਲੀ ਦੇ ਕੈਂਸਰ, ਇਹ ਮੇਨ ਕੈਂਸਰਸ ਨੇ। ਠੀਕ ਹੈ ਜੀ। ਔਰ ਕਿੰਨੀਆਂ ਸਟੇਜ ਸਰ ਹੁੰਦੀਆਂ ਕੈਂਸਰ ਦੀਆਂ, ਕਿੱਥੋਂ ਤੱਕ ਪਹੁੰਚ ਸਕਦਾ? ਨੋਰਮਲੀ ਜਿਹੜੀ ਸਟੇਜ ਡਿਪੈਂਡ ਕਰਦਾ ਹੈਗਾ ਉਹ ਹੈਗਾ ਪਾਰਟ ਕਿਸ ਪਾਰਟ ਦੇ ਵਿੱਚ ਹੈ ਤੇ ਕਿੰਨੇ ਕੁ ਫੈਲ ਚੁੱਕਿਆ ਹੈ, ਜਾਂ ਇੱਕ ਆਰਗਨ ਤੱਕ ਹੈ ਜਾਂ ਉਸ ਤੋਂ ਬਾਅਦ ਫੈਲ ਚੁੱਕਿਆ ਹੈਗਾ। ਤੇ ਦੂਸਰਾ ਜਿਹੜਾ ਮੇਨ ਫੈਕਟਰਸ ਹੈ ਉਹ ਡਿਪੈਂਡ ਕਰਦਾ ਹੈ ਕਿ ਜਿਵੇਂ ਜਿਸ ਤਰ੍ਹਾਂ ਮੈਂ ਦੱਸਿਆ ਵੀ ਕਾਮਨੈਸਟ ਕੈਂਸਰ ਨੇ, ਛਾਤੀ ਦਾ ਹੋਇਆ, ਬੱਚੇਦਾਨੀ ਦਾ ਹੋਇਆ, ਅੰਤੜੀ ਦਾ ਹੋਇਆ, ਹੈਡ ਐਂਡ ਨੈਕ ਹੋਏ, ਪ੍ਰੋਸਟੇਟ ਹੋਏ। ਇਹ ਕੈਂਸਰ ਇਸ ਤਰ੍ਹਾਂ ਦੇ ਹੈ ਕਿ ਅਗਰ ਇਹਨੂੰ ਟਾਈਮ ਰਹਿੰਦੇ ਪਛਾਣਿਆ ਜਾਵੇ, ਟਾਈਮ ਰਹਿੰਦੇ ਪਤਾ ਲੱਗ ਜਾਏ। ਸਰ, ਇੱਕ ਆਮ ਇਨਸਾਨ ਨੂੰ ਜਦੋਂ ਕੈਂਸਰ ਹੋਣਾ ਸ਼ੁਰੂ ਹੁੰਦਾ ਸੋ ਉਹਨੂੰ ਕਿਵੇਂ ਪਤਾ ਲਗਾਇਆ ਜਾ ਸਕਦਾ ਹੈ ਕਿ ਇੱਕ ਸਿਹਤਮੰਦ ਜਿਹੜਾ ਇਨਸਾਨ ਆ ਉਹਨੂੰ ਕੈਂਸਰ ਹੋਣਾ ਸ਼ੁਰੂ ਹੋ ਗਿਆ? ਉਹ ਕਿਵੇਂ ਪਤਾ ਲਗਾ ਸਕਦਾ ਹੈਗਾ? ਦੇਖੋ, ਜਿਹੜੇ ਕੈਂਸਰ ਦੇ ਲੱਛਣ ਹੈ ਉਹ ਨਿਰਭਰ ਕਰਦੇ ਵੀ ਕਿਹੜਾ ਹਿੱਸਾ ਅਫੈਕਟਡ ਹੈ। ਪਰ ਆਮ ਤੌਰ ਤੇ ਅਸੀਂ ਇਹਨੂੰ ਨਾ ਕੌਸ਼ਨ ਵਰਡ ਨਾਲ ਯੂਜ਼ ਕਰਦੇ ਹਾਂ, ਜਿਹਦੇ ਵਿੱਚ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਕੋਈ ਗਿਲਟੀ ਹੋਣਾ, ਖਾਸ ਤੌਰ ਤੇ ਦਰਦ ਰਹਿਤ ਗਿਲਟੀ ਜਿਹੜੀ ਲਗਾਤਾਰ ਵੱਧ ਰਹੀ ਹੈ। ਸਰੀਰ ਦੇ ਵਿੱਚ ਕੋਈ ਵੀ ਅਗਰ ਜ਼ਖਮ ਹੈ ਜਿਹੜਾ ਠੀਕ ਨਹੀਂ ਹੋ ਰਿਹਾ, ਸਰੀਰ ਦੇ ਵਿੱਚ ਅਗਰ ਕੋਈ ਪੁਰਾਣਾ ਡਿਸਕਲਰੇਸ਼ਨ, ਮੋਲ ਵਗੈਰਾ, ਉਹਦਾ ਕੋਈ ਕਲਰ ਚੇਂਜ ਹੋ ਜਾਏ, ਸਡਨ ਸਾਈਜ਼ ਵੱਧ ਜਾਏ,
ਠੀਕ ਹੈ, ਜਾਂ ਉਹਦੀ ਸ਼ੇਪ ਚੇਂਜ ਹੋ ਜੇ। ਇਸ ਬਾਡੀ ਦੇ ਕਿਸੇ ਵੀ ਹਿੱਸੇ 'ਚੋਂ ਖੂਨ ਦਾ ਵਗਣਾ, ਬੇਸ਼ੱਕ ਉਹ ਓਰਲ ਕੈਵਿਟੀ ਹੈ, ਬੇਸ਼ੱਕ ਉਹ ਕੰਨ ਹੈ, ਬੇਸ਼ੱਕ ਉਹ ਨੱਕ ਹੈ, ਬੇਸ਼ੱਕ ਉਹ ਬੱਚੇ ਦਾ ਰਸਤਾ ਹੈ, ਬੇਸ਼ੱਕ ਉਹ ਲੈਟਰਿਨ ਦਾ ਰਸਤਾ ਹੈ, ਅਗਰ ਕੋਈ ਅਬਨੋਰਮਲ ਬਲੀਡਿੰਗ ਹੋ ਰਹੀ ਹੈ ਤਾਂ ਉਹਨੂੰ ਹਲਕੇ 'ਚ ਨਹੀਂ ਲੈਤਾ ਜਾਣਾ ਚਾਹੀਦਾ। ਕੋਈ ਕਰੋਨਿਕ ਕਫ ਹੈ ਜਿਹੜੀ ਠੀਕ ਨਹੀਂ ਹੋ ਰਹੀ ਨੋਰਮਲ ਐਂਟੀਬਾਇਓਟਿਕ ਤੋਂ ਬਾਅਦ, ਕੋਈ ਅਨਐਕਸਪਲੇਨਡ weight loss ਹੋ ਰਿਹਾ ਹੈ, ਅਨਐਕਸਪਲੇਨਡ ਕੋਈ ਫੀਵਰ ਹੈ, ਬਾਡੀ ਦੇ ਵਿੱਚ ਕੋਈ ਰੈਸ਼ੇਜ ਅਪੀਅਰ ਹੋ ਰਹੇ ਨੇਗੇ, ਖਾਸ ਤੌਰ ਤੇ ਬੱਚਿਆਂ ਦੇ ਵਿੱਚ। ਉੱਥੋਂ ਫਿਰ ਆਈਡੀਆ ਲਗਾ ਲੈਣਾ ਚਾਹੀਦਾ ਵੀ ਇਹਨੂੰ ਕੈਂਸਰ ਕੈਂਸਰ ਦੀ ਵੀ ਇਹਨੂੰ ਜਾਂਚਿਆ ਜਾਣਾ ਬਣਦਾ। ਇਹ ਨਹੀਂ ਜ਼ਰੂਰੀ ਕਿ ਸਾਰੇ ਲੱਛਣ ਅਗਰ ਮਰੀਜ਼ ਵਿੱਚ ਕੋਈ ਆ ਰਿਹਾ ਤਾਂ ਕੈਂਸਰ ਹੀ ਹੋਵੇ, ਪਰ ਇਹ ਜਾਂਚਿਆ ਜਾਣਾ ਬਣਦਾ। ਤੇ ਕਾਰਨ ਕੀ, ਮੇਨ ਕਾਰਨ ਕੀ ਹੋ ਸਕਦੇ ਸਰ ਕੈਂਸਰ ਬਣਨ ਦੇ ਆਮ ਇਨਸਾਨ ਦੇ ਵਿੱਚ? ਕਾਰਨ ਐਕਚੁਅਲੀ ਕਿ ਮਲਟੀਫੈਕਟੋਰੀਅਲ ਹੈ। ਪਹਿਲੇ ਲੋਕ ਇਹ ਕਹਿੰਦੇ ਸੀ ਕਿ ਵੀ ਸਮੋਕਿੰਗ ਮੇਨ ਕਾਰਨ ਹੈ ਜਾਂ ਅਲਕੋਹਲਿਕ ਮੇਨ ਕਾਰਨ ਹੈ, ਫਿਰ ਕਿਹਾ ਜਾਂਦਾ ਸੀ ਕਿਸਾਨਾਂ ਦੁਆਰਾ ਜਿਹੜਾ ਜਾਂ ਖਾਸ ਤੌਰ 'ਤੇ ਮਾਲ ਵਿੱਚ ਪੈਸਟੀਸਾਈਡਸ ਦਾ ਜਾਂ ਰੇਹਾਂ ਦਾ ਜ਼ਿਆਦਾ ਵਰਤੋਂ ਹੈ, ਉਹ ਇੱਕ ਮੇਨ ਕਾਰਨ ਹੈ, ਖਾਸ ਤੌਰ 'ਤੇ ਆਪਣੀ ਨਰਮਾ ਬੈਲਟ ਹੋਣ ਕਰਕੇ। ਪਰ ਜਿਹੜਾ ਮੇਨ ਕਾਰਨ ਹੈ ਜਿਹਨੂੰ ਹਰ ਬੰਦਾ ਇਗਨੋਰ ਕਰਦਾ, ਉਹ ਹੈਗਾ ਵੀ ਵਾਤਾਵਰਨ ਦਾ ਪਲੀਤ ਹੋਣਾ ਤੇ ਸਾਡੀ ਰਸੋਈ ਦਾ ਪਲੀਤ ਹੋਣਾ। ਵਾਤਾਵਰਨ ਦੇ ਵਿੱਚ ਹਵਾ ਹੈ, ਬੇਸ਼ੱਕ ਪਾਣੀ ਹੈ, ਬੇਸ਼ੱਕ ਧਰਤੀ ਹੈ, ਸਾਰੇ ਹੀ ਪੋਲੂਟਡ ਹੋ ਰਹੇ ਨੇ। ਤੁਸੀਂ ਲੇਟੈਸਟ ਪੜ੍ਹਦੇ ਹੋਵੋਗੇ, ਅਸੀਂ ਲੰਬੇ ਸਮੇਂ ਤੋਂ ਲੜਾਈ ਵੀ ਲੜ ਰਹੇ ਹਾਂ ਕਿ ਬੁੱਢੇ ਨਾਲੇ ਦਾ ਜਿਹੜਾ ਪਾਣੀ ਹੈ ਉਹ ਸਤਲੁਜ 'ਚ ਪੈ ਰਿਹਾ, ਔਰ ਉਹੀ ਪਾਣੀ ਸਾਰੇ ਮਾਲਵਾ 'ਚ ਪੀ ਰਹੇ ਨੇ। ਔਰ ਇਹੀ ਚੀਜ਼ ਇਕੱਲਾ ਤਾਂ ਚਲੋ ਸਤਲੁਜ ਤੇ ਬੁੱਢੇ ਨਾਲੇ ਦਾ ਮਸਲਾ ਹੈ, ਅਦਰਵਾਈਜ਼ ਵੀ ਅਗਰ ਇੰਡੀਆ ਲੈਵਲ ਤੇ ਦੇਖਿਆ ਜਾਵੇ ਕਿ ਸਾਡਾ ਦੇਸ਼ ਹੁਣ ਨਦੀਆਂ ਦਾ ਦੇਸ਼ ਹੈ ਜਿੱਥੇ ਪੂਜਿਆ ਜਾਂਦਾ ਹੈ, ਪਰ ਸਭ ਤੋਂ ਵੱਧ ਗੰਦ ਜਿਹੜਾ ਪਾਣੀ ਦੇ ਵਿੱਚ ਪਾਇਆ ਜਾਂਦਾ ਹੈ। ਇਸੇ ਤਾਂ ਧਰਤੀ ਦੇ ਵਿੱਚ ਇੰਡਸਟਰੀਅਲ ਵੇਸਟੇਜ ਹੈ, ਉਹਨਾਂ ਦੀ ਕੋਈ ਪਾਲਿਸੀ ਨਹੀਂ ਹੈ, ਕੋਈ ਟ੍ਰੀਟਮੈਂਟ ਪਲਾਂਟ ਜਿਹੜੇ ਨੇ ਹੈਗੇ, ਸੀਵਰੇਜ ਟ੍ਰੀਟਮੈਂਟ ਪਲਾਂਟ ਲਾ ਲਓ ਜਾਂ ਇੰਡਸਟਰੀਅਲ ਵੇਸਟੇਜ ਨੂੰ ਮੇਨਟੇਨ ਕਰਨ ਲਈ, ਤਾਂ ਉਹ ਸਾਰੇ ਕਾਗਜ਼ਾਂ 'ਚ ਚੱਲਦੇ ਨੇ, ਤਾਂ ਐਕਚੁਅਲ ਵੇਸਟ ਧਰਤੀ ਦੇ ਵਿੱਚ ਹੈ, ਔਰ ਅਲਟੀਮੇਟਲੀ ਉਹ ਸਾਡੇ ਡਾਈਟ ਦੇ ਵਿੱਚ ਆਉਂਦਾ ਹੈ। ਔਰ ਇੱਕ ਮੇਨ ਕਾਰਨ ਹੈ ਜਿਹੜਾ ਉਹ ਹੈਗਾ ਜੈਨੇਟਿਕਲ ਮੋਡੀਫਾਈਡ ਪ੍ਰੋਡਕਟਸ। ਠੀਕ ਹੈ, ਜੈਨੇਟਿਕਲ ਮੋਡੀਫਾਈਡ ਪ੍ਰੋਡਕਟਸ ਕੀ ਹੈ ਕਿ ਤੁਸੀਂ ਕੁਦਰਤ ਨਾਲ ਛੇੜਛਾੜ ਕਰ ਰਹੇ ਹੋ, ਜਿਹਦੇ ਵਿੱਚ ਐਕਚੁਅਲ ਗਰੋਥ ਹੈ। ਜੇ ਮੰਨ ਲਓ ਕਿ ਕਛੂਆ ਦੀ ਚਾਲ ਚੱਲਦਾ ਹੈ, ਤੁਸੀਂ ਕਹਿੰਦੇ ਨਹੀਂ ਜੀ ਮੈਂ ਤਾਂ ਇਹਨੂੰ ਚੀਤੇ ਵਾਂਗੂ ਦੌੜਨ ਲਾਣਾ ਹੈ, ਤੇ ਤੁਸੀਂ ਉਹਦੇ 'ਚ ਚੀਤੇ ਦੀ ਦੌੜ ਵਾਲਾ ਜੀਨ ਪਾ ਦਿੰਦੇ ਹੋ, ਉਹ ਜੀਨ ਅਨਸਟੇਬਲ ਹੈ। ਜਿਵੇਂ ਕਹਿੰਦੇ ਕਿਤੇ ਵੀ ਤੁਸੀਂ ਟਾਕੀ ਲਾਓ ਨਾ, ਉਹ ਅਨਸਟੇਬਲ ਹੈ, ਉਹ ਬਾਡੀ 'ਚ ਕਿਤੇ ਨਾ ਕਿਤੇ ਟੁੱਟ ਕੇ ਕਿਸੇ ਹੋਰ ਜੀਨ ਨਾਲ ਜਿੱਥੇ ਤੁਸੀਂ ਨਹੀਂ ਚਾਹੁੰਦੇ ਉੱਥੇ ਜੁੜਦਾ, ਉਹਨੂੰ ਅਨਯੂਜੂਅਲ ਗਰੋਥ ਕਰਦਾ। ਔਰ ਇਹ ਇੱਕ ਮੇਨ ਮਿਊਟੇਸ਼ਨ ਜਿਹਨੂੰ ਕਹਿ ਦਿੰਦੇ ਅਸੀਂ, ਜਾਂ ਫਿਰ ਕੋਈ ਕਿਰਨਾਂ ਹੋ ਗਈਆਂ, ਠੀਕ ਹੈ, ਜਾਂ ਕਦੋਂ ਫੈਮਿਲੀ ਹਿਸਟਰੀ ਹੋ ਗਈ, ਜਿਹੜੇ ਕਿ ਬਹੁਤ ਘੱਟ ਪਰਸੈਂਟੇਜ ਲਈ ਜ਼ਿੰਮੇਵਾਰ ਨੇ, ਪਰ ਇਹ ਕੁਝ ਕਾਰਨ ਵੀ ਹੈਗੇ ਨੇ। ਅੱਜ ਦੇ ਸਮੇਂ ਵਿੱਚ ਡਾਕਟਰ ਸਾਹਿਬ ਤੁਹਾਡੇ ਕੋਲ ਕਿਹੜੇ ਪੇਸ਼ੈਂਟ ਆਉਂਦੇ ਆ, ਕਿਹੜਾ ਜਿਹੜਾ ਕਾਮਨ ਕੈਂਸਰ ਅੱਜ ਕੱਲ੍ਹ ਤੁਹਾਨੂੰ ਦੇਖਣ ਨੂੰ ਮਿਲਦਾ ਜੀ? ਦੇਖੋ ਸਾਡੇ ਕੋਲ ਸਾਰੇ ਤਰ੍ਹਾਂ ਦੇ ਕੈਂਸਰ ਆ ਰਹੇ ਨੇ, ਤੇ ਜਿਸ ਤਰ੍ਹਾਂ ਮੈਂ ਆਲ ਇੰਡੀਆ ਤੋਂ ਏਮਸ ਤੋਂ 2005 ਦੇ ਵਿੱਚ ਆਪਣੀ MD ਦੀ ਡਿਗਰੀ ਪਾਸ ਕੀਤੀ ਸੀਗੀ, ਤੇ ਉਸ ਤੋਂ ਬਾਅਦ ਮੈਂ ਫਰੀਦਕੋਟ ਮੈਡੀਕਲ ਕਾਲਜ ਵਿੱਚ ਵੀ ਜੌਬ ਕੀਤਾ 5 ਸਾਲ ਲਈ, ਫਿਰ ਮੈਂ ਉਸ ਸਾਲ ਦੇ ਵਿੱਚ, ਤੇ ਹੁਣ ਅਸੀਂ ਐਜ ਏ ਇੰਡੀਪੈਂਡੈਂਟ ਤੌਰ 'ਤੇ ਰਨ ਕਰ ਰਹੇ ਹਾਂ। ਜਿਹੜੀ ਬਾਕੀ ਚੀਜ਼ਾਂ ਨੂੰ ਅਸੀਂ ਦੇਖ ਕੇ ਰਹੇ ਹਾਂ ਕਿ ਹਟ ਕੇ ਹੈ, ਉਹ ਹੈਗਾ ਇੱਥੇ ਰੀਨਲ ਸੈੱਲ ਕਾਰਸੀਨੋਮਾ ਹੋਣਾ ਜਾਂ ਲਿਵਰ ਦੇ ਕੈਂਸਰ ਜ਼ਿਆਦਾ ਹੋਣਾ, ਔਰ ਜਿਸ ਤਰ੍ਹਾਂ ਆਪਣੇ ਏਰੀਆ ਦੇ ਵਿੱਚ ਕਾਲਾ ਪੀਲੀਆ ਵੀ ਕਿਤੇ ਜ਼ਿਆਦਾ ਹੈ। ਬਾਕੀ ਜਿਸ ਤਰ੍ਹਾਂ ਬਾਕੀ ਇੰਡੀਆ ਭਰ ਦੇ ਵਿੱਚ ਛਾਤੀ ਦੇ ਕੈਂਸਰ ਔਰਤਾਂ 'ਚ ਕਾਮਨ ਹੈ, ਬੱਚੇਦਾਨੀ ਦੇ ਕਾਮਨ ਹੈ, ਖਾਣੇ ਦੀ ਨਲੀ ਦੇ ਕਾਮਨ ਨੇ, ਠੀਕ ਹੈ। ਇੱਥੇ ਹੈਪੇਟੋਬਿਲਿਕ ਡਿਜ਼ੀਜ਼ ਨੇ ਜਿਹੜੇ, ਜਿਸ ਤਰ੍ਹਾਂ ਪਿੱਤੇ ਦਾ ਏਰੀਆ ਹੋ ਗਿਆ ਜਾਂ ਪੈਨਕ੍ਰੀਆਸ ਹੋ ਗਿਆ, ਉਹ ਵੀ ਕਿਤੇ ਬਾਕੀ ਪਰਸੈਂਟੇਜ ਨੂੰ ਕਿਤੇ ਜ਼ਿਆਦਾ ਵੱਧ ਕੇ ਆ ਰਹੇ ਨੇ। ਤੇ ਮੇਲਸ ਦੇ ਵਿੱਚ ਜਿਹੜਾ ਹੈਗਾ ਕਿ ਲੰਗਸ ਕੈਂਸਰ ਅਦਰਵਾਈਜ਼ ਵਰਲਡ ਲੈਵਲ ਤੇ ਸਭ ਤੋਂ ਕਾਮਨ ਹੈ, ਠੀਕ ਹੈ ਜੀ, ਔਰ ਸਮੋਕਿੰਗ ਮੇਨ ਕਾਰਨ ਹੈ ਉੱਥੇ, ਪਰ ਆਪਣੇ ਏਰੀਆ ਦੇ ਵਿੱਚ ਨਾਨ ਸਮੋਕਰ ਲੋਕ ਜ਼ਿਆਦਾ ਆ ਰਹੇ ਨੇ। ਜਿਵੇਂ ਕਈ ਔਰਤਾਂ ਵੀ ਹੁੰਦੀਆਂ ਨੇ, ਹੁਣ ਉਹ ਤਾਂ ਆਪਾਂ ਕਹਿ ਸਕਦੇ ਉਹ ਤਾਂ ਨਸ਼ਾ ਨਹੀਂ ਕਰਦੀਆਂ, ਪਰ ਜਿਵੇਂ ਮੈਂ ਕਹਿੰਦਾ ਵੀ ਡਾਈਟ ਜਿਹੜੀ ਹੈ, ਡਾਈਟ ਤਾਂ ਸਾਰਿਆਂ ਦੀ ਪਲੀਤ ਹੈ। ਜਿਵੇਂ ਰਸੋਈ ਹੈ, ਰਸੋਈ ਦੇ ਵਿੱਚ ਲਾਈਫ ਸਟਾਈਲ ਦੇ ਵਿੱਚ ਤੁਸੀਂ ਪਹਿਲੇ ਹੈਲਦੀ ਡਾਈਟ ਖਾਂਦੇ ਸੀਗੇ, ਠੀਕ ਹੈ, ਹੁਣ ਹਰ ਇੱਕ ਦਾ ਖਾਣਾ ਪੈਕਸਡ ਫੂਡ ਹੈ, ਠੀਕ ਹੈ, ਜਾਂ ਫਲਾਂ ਸਬਜ਼ੀਆਂ ਦੀ ਮਾਤਰਾ ਘਟ ਗਈ ਹੈ, ਠੀਕ ਹੈ, ਹਰ ਬੰਦਾ ਕਾਹਲੀ 'ਚ ਹੈ, ਤਾਂ ਰਸੋਈ ਜਿਹੜੀ ਹੈ ਤੁਹਾਡੀ ਵੀ ਮੇਨਲੀ ਪਲੀਤ ਹੋ ਚੁੱਕੀ ਹੈ। ਠੀਕ ਹੈ ਜੀ, ਆਪਾਂ ਮੰਨ ਲੈਨੇ ਜੀ ਅਗਰ ਕਿਸੇ ਇਨਸਾਨ ਨੂੰ ਰੱਬ ਨਾ ਕਰੇ ਕੈਂਸਰ ਹੋ ਚੁੱਕਿਆ, ਤਾਂ ਸਭ ਤੋਂ ਪਹਿਲਾ ਟੈਸਟ ਜਾਂ ਉਹਨੂੰ ਕਿਸ ਡਾਇਰੈਕਸ਼ਨ ਵੱਲ ਜਾਣਾ ਚਾਹੀਦਾ, ਕਿਹੜਾ ਟੈਸਟ ਉਹਨੂੰ ਕਰਵਾਉਣਾ ਚਾਹੀਦਾ ਜੀ? ਕੈਂਸਰ ਦੇ ਲਈ ਦੇਖੋ, ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਸਿੰਪਟਮ ਦੇ ਹਿਸਾਬ ਨਾਲ ਹੈ, ਠੀਕ ਹੈ, ਔਰ ਮੁੱਢਲਾ ਜਿਹੜਾ ਟੈਸਟ ਹੈ ਉਹਦੇ ਵਿੱਚ ਬੇਸਿਕ ਬਲੱਡ ਇਨਵੈਸਟੀਗੇਸ਼ਨ ਤੋਂ ਸ਼ੁਰੂ ਹੋ ਕੇ ਫਿਰ ਉਸ ਦੀ ਸਾਈਟੋਲੋਜੀ ਰਿਪੋਰਟ, ਜਿਹਦੋਂ ਲੋਕਾਂ ਦੇ ਵਿੱਚ ਕਈਆਂ ਦੇ ਵਿੱਚ ਤਾਂ ਇਹ ਵੀ ਮਿੱਥ ਹੈ ਵੀ ਅਗਰ ਮੈਂ ਸੂਈ ਦੀ ਜਾਂਚ ਕਰਾ ਲਈ ਜਾਂ ਮੇਰੀ ਸੂਈ ਲੱਗ ਗਈ ਤਾਂ ਪਤਾ ਨਹੀਂ ਕੈਂਸਰ ਫੈਲ ਹੀ ਨਾ ਜਾਵੇ, ਜਦੋਂ ਕਿ ਸਟੈਂਡਰਡ ਗਾਈਡਲਾਈਨਸ ਨੇ ਕਿ ਅਗਰ ਇੱਦਾਂ ਫੈਲਦਾ ਹੁੰਦਾ ਤੇ ਗਾਈਡਲਾਈਨਸ ਬਣੀਆਂ ਨਹੀਂ ਹੁੰਦੀਆਂ। ਜਿਸ ਤੁਸੀਂ ਐਕਸਰੇ ਜਾਂ CT ਦੇਖਦੇ ਜਾਂ ਮਰੀਜ਼ ਦੱਸਦਾ ਵੀ ਭਾਈ ਮੈਨੂੰ ਆਹ ਤਕਲੀਫ ਆ ਰਹੀ ਹੈ, ਤੁਸੀਂ ਉਸੇ ਦੇ ਆਧਾਰ 'ਤੇ ਇਲਾਜ ਕਰ ਲੈਂਦੇ, ਠੀਕ ਹੈ। ਪਰ ਜਦੋਂ ਕਿ ਇਹ ਸਟੈਂਡਰਡ ਗਾਈਡਲਾਈਨਸ ਨੇ, ਇਹ ਬਣਿਆ ਹੋਇਆ ਕਿ ਭਾਈ ਇਹਨੂੰ ਪਹਿਲਾਂ ਕਨਫਰਮ ਕਰੋ ਕਿਸ ਕਿਸਮ ਦਾ ਕੈਂਸਰ ਹੈ, ਕਿਸ ਤਰ੍ਹਾਂ ਦੇ ਅੱਗੇ ਫਿਰ ਉਹਦੇ ਮੋਲੀਕੂਲਰ ਲੈਵਲ ਚੇਂਜਸ ਕੀ ਨਹੀਂ ਹੈ, ਉਹਨੂੰ ਪ੍ਰੋਪਰ ਡਾਇਗਨੋਜ਼ ਕੀਤਾ ਜਾਂਦਾ, ਜਿਹਨੂੰ ਹਿਸਟੋਪੈਥੋਲੋਜੀ ਕਹਿੰਦੇ ਹਾਂ ਅਸੀਂ, ਵੀ ਟਿਸ਼ੂ ਡਾਇਗਨੋਸਿਸ ਲੈਣਾ। ਫਿਰ ਉਸ ਤੋਂ ਬਾਅਦ ਕਿ ਕਿਤੇ ਸਟੇਜ ਕਿਹੜੀ ਹੈ,
ਉਸ ਦੇ ਰੇਡੀਓਲੋਜੀਕਲ ਇਨਵੈਸਟੀਗੇਸ਼ਨ ਨੇ, ਜਿਹਦੇ ਵਿੱਚ ਮੈਮੋਗ੍ਰਾਫੀ, ਅਲਟਰਾਸਾਊਂਡ ਤੋਂ ਲੈ ਕੇ CT ਸਕੈਨ, MRI, ਹੁਣ ਲੇਟੈਸਟ ਪੈਟ ਸਕੈਨ, ਕਈਆਂ ਦੇ ਵਿੱਚ ਜਿੱਥੇ ਲੋੜ ਪੈਂਦੀ ਹੈ, ਪਹਿਲਾਂ ਬੋਨ ਸਕੈਨ ਵੀ ਹੁੰਦਾ ਸੀਗਾ, ਤੋ ਇਸ ਤਰ੍ਹਾਂ ਅਲੱਗ-ਅਲੱਗ ਨੇ। ਥਾਇਰਾਇਡ ਦਾ ਕੈਂਸਰ ਹੋਵੇ ਉਹਦੇ ਵਿੱਚ ਰੇਡੀਓ ਆਇਓਡੀਨ ਸਕੈਨ ਹੈ, ਤੋ ਡਿਪੈਂਡਿੰਗ ਅਪਨ ਆਰਗਨ ਹੈ, ਠੀਕ ਹੈ। ਤੋ ਵੀ ਜਿਹਨੂੰ ਰੇਡੀਓਲੋਜੀਕਲ ਇਨਵੈਸਟੀਗੇਸ਼ਨ ਜਾਂ ਅਸੀਂ ਨਿਊਕਲੀਅਰ ਮੈਡੀਸਨ ਦੇ ਅੰਦਰ ਕਹਿੰਦੇ ਹਾਂ। ਫਿਰ ਉਸ ਤੋਂ ਬਾਅਦ ਆ ਜਾਂਦਾ ਟ੍ਰੀਟਮੈਂਟ ਪਾਰਟ, ਠੀਕ ਹੈ। ਟ੍ਰੀਟਮੈਂਟ ਦੇ ਵਿੱਚ ਮਲਟੀ ਜਾਣੀ ਕਿ ਟੀਮ ਅਪਰੋਚ ਕਰਨੇ ਅਸੀਂ, ਜਿਹਦੇ ਵਿੱਚ ਸਰਜਰੀ ਦਾ ਵੀ ਰੋਲ ਹੈ, ਰੇਡੀਏਸ਼ਨ ਦਾ ਵੀ ਰੋਲ ਹੈ, ਕੀਮੋਥੈਰੇਪੀ ਦਾ ਵੀ ਰੋਲ ਹੈ, ਟਾਰਗੇਟਡ ਡਰੱਗਸ ਨੇ ਉਹਦਾ ਵੀ ਰੋਲ ਹੈ। ਫਿਰ ਰਹੀ ਜਿਹੜਾ ਖਾਸ ਤੌਰ ਤੇ ਹੁਣ ਥੋੜ੍ਹੇ ਦਿਨ ਦਾ ਬੜਾ ਇਸ਼ੂ ਬਣਿਆ ਹੋਇਆ ਹੈ ਵੀ ਮਰਾਈਕਲ ਡਾਈਟ, ਦੈਟ ਇਜ਼ ਸਪੋਰਟਿਵ, ਠੀਕ ਹੈ, ਤੇ ਉਹਦਾ ਰੋਲ ਹੈ। ਠੀਕ ਹੈ ਜੀ ਸਰ, ਕਿਸ ਸਟੇਜ ਤੱਕ ਇਹ ਜਿਹੜਾ ਇਲਾਜ ਇਹਦਾ ਹੋ ਸਕਦਾ ਹੈਗਾ ਸਰ? ਦੇਖੋ, ਸਟੇਜ ਦੇ ਵਿੱਚ ਇਲਾਜ ਤਾਂ ਹਰ ਇੱਕ ਦੇ ਵਿੱਚ ਸੰਭਵ ਹੈ, ਪਰ ਇਹ ਹੈਗਾ ਉਹਦੀ ਕੁਛ ਨੂੰ ਅਸੀਂ ਅਲੱਗ-ਅਲੱਗ ਡਿਵਾਈਡ ਕਰਦੇ ਹਾਂ ਕਿ ਇੱਕ ਹੁੰਦਾ ਕਿਉਰੇਟਿਵ। ਕਿਉਰੇਟਿਵ ਦਾ ਮਤਲਬ ਹੁੰਦਾ ਵੀ ਤੁਸੀਂ ਮਰੀਜ਼ ਨੂੰ ਠੀਕ ਕਰਕੇ ਕਹਿ ਸਕਦੇ ਹੋ ਭਾਈ ਤੇਰਾ ਹੁਣ ਇਲਾਜ ਕੰਪਲੀਟ ਹੋ ਗਿਆ, ਤੂੰ ਹੁਣ ਇਲਾਜ ਤੋਂ ਮੁਕਤ ਹੈ, ਠੀਕ ਹੈ ਜੀ। ਇੱਕ ਹੁੰਦਾ ਨਹੀਂ, ਮਰੀਜ਼ ਦਾ ਕੈਂਸਰ ਫੈਲਿਆ ਹੋਇਆ ਹੈ, ਤੁਸੀਂ ਜਿਹੜਾ ਮੇਨ ਮਕਸਦ ਹੈ ਉਹਨੂੰ ਤਕਲੀਫਾਂ ਨੂੰ ਘਟਾਉਣਾ, ਉਹਨੂੰ ਅਸੀਂ ਬੋਲਦੇ ਹਾਂ ਪੈਲੀਏਸ਼ਨ। ਇੱਕ ਹੁੰਦਾ ਨਹੀਂ, ਬਿਲਕੁਲ ਮਰੀਜ਼ ਦਾ ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਤੁਸੀਂ ਮਰੀਜ਼ ਨੂੰ ਕਹਿ ਸਕਦੇ ਹੋ ਵੀ ਉਹਦਾ ਜੇ ਦਰਦ ਹੈ ਤਾਂ ਦਰਦ ਦੀ ਤਕਲੀਫ ਘਟਾਉਣਾ, ਜਾਂ ਟਰਮੀਨਲ ਲਾਈਫ ਦੇ ਵਿੱਚ ਹੈ ਤਾਂ ਉਹਨੂੰ ਹੌਸਲਾ ਦੇ ਸਕਦੇ ਹੋ, ਜਾਂ ਜਦੋਂ ਟਰਮੀਨਲ ਇੱਕ ਫੀਅਰ ਹੁੰਦਾ ਡੈਥ ਦਾ ਫੀਅਰ, ਕਿਉਂਕਿ ਮਰਨ ਤੋਂ ਹਰ ਇੱਕ ਨੂੰ ਡਰ ਲੱਗਦਾ, ਉਹਦੇ ਰਿਲੇਟਡ ਤਕਲੀਫਾਂ ਨੂੰ ਘਟਾ ਸਕਦੇ ਹੋ। ਔਰ ਆਪਣੀ ਇੰਡੀਆ ਦੀ ਤਰਾਸਦੀ ਕੀ ਹੈ ਕਿ 70 ਤੋਂ 80% ਲੋਕ ਐਡਵਾਂਸ ਸਟੇਜ 'ਚ ਆਉਂਦੇ ਆ। ਠੀਕ ਹੈ, ਉਹਦਾ ਕਾਰਨ ਮੇਨ ਇਹ ਹੈ ਕਿ ਅਗਿਆਨਤਾ, ਠੀਕ ਹੈ, ਉਹਨੂੰ ਲੈ ਕੇ ਮਿਸ ਲਗਾ ਲਓ, ਅਗਿਆਨਤਾ ਲਾ ਲਓ, ਜਾਂ ਲੋਕ ਦੇਸੀ ਟੋਟਕਿਆਂ 'ਚ ਰਹਿੰਦੇ ਆ, ਜਾਂ ਇਸ ਬਿਮਾਰੀ ਦਾ ਨਾਮ ਲੈਣ ਤੋਂ ਹੀ ਡਰਦੇ ਨੇ। ਸਰ, ਜਿਵੇਂ ਕਿ ਪਹਿਲੀਆਂ ਜਿਵੇਂ ਕਹਿੰਦੇ 1 ਜਾਂ 2 ਸਟੇਜਸ ਹੁੰਦੀਆਂ ਜਦੋਂ ਸ਼ੁਰੂਆਤ ਹੁੰਦੀ ਹੈ ਕੈਂਸਰ ਦੀ, ਉਦੋਂ ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ ਵੀ ਉਹਨਾਂ ਦੇ ਸਰੀਰ 'ਚ ਕੈਂਸਰ ਬਣ ਰਿਹਾ, ਉਹਨਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਉਹ ਅਖੀਰਲੀ ਸਟੇਜ ਤੇ ਚਲਾ ਜਾਂਦਾ ਹੈ। ਸੋ ਪਹਿਲੀਆਂ ਸਟੇਜਸ ਦੇ ਵਿੱਚ ਜਦੋਂ ਕੈਂਸਰ ਬਣ ਰਿਹਾ, ਉਦੋਂ ਫਿਰ ਉਹ ਕੀ ਕਰ ਸਕਦੇ ਨੇ ਸਰ? ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਉਹਨਾਂ ਦੇ ਸਰੀਰ 'ਚ ਕੈਂਸਰ ਬਣ ਰਿਹਾ, ਸੋ ਉਦੋਂ ਕੀ ਸਾਵਧਾਨੀਆਂ ਵਰਤ ਸਕਦੇ ਨੇ ਜੀ? ਨਹੀਂ, ਦੇਖੋ, ਇਹਦੇ ਲਈ ਨਾ ਸਕਰੀਨਿੰਗ ਟੈਸਟ ਰਹਿੰਦੇ ਨੇ, ਠੀਕ ਹੈ, ਜਿਹੜਾ ਕਿ ਆਪਣੇ ਇੰਡੀਆ ਦੇ ਵਿੱਚ ਅਜੇ ਲੈਕਿੰਗ ਹੈ। ਹੌਲੀ ਹੌਲੀ ਜਿਹੜੀਆਂ ਵੀ ਸਾਡੀਆਂ ਮੈਡੀਕਲ ਐਸੋਸੀਏਸ਼ਨਸ ਨੇ ਜਾਂ ਗਰੁੱਪਸ ਨੇ, ਉਹ ਵਾਰ-ਵਾਰ ਇਸ ਚੀਜ਼ ਨੂੰ ਐਡਵੋਕੇਟ ਕਰਦੇ ਨੇ ਵੀ ਭਾਈ ਜਿਹੜੀ ਸਕਰੀਨਿੰਗ ਹੈ ਬਹੁਤ ਇੰਪੋਰਟੈਂਟ ਹੈ, ਵੀ ਕੈਂਸਰ ਨੂੰ ਜਿੰਨੀ ਜਲਦੀ ਸਟੇਜ ਤੇ ਫੜ ਲਓਗੇ ਉਨੇ ਉਹਦੇ ਰਿਜ਼ਲਟ ਅੱਛੇ ਨੇ। ਜਿਸ ਤਰ੍ਹਾਂ ਅਗਰ ਬ੍ਰੈਸਟ ਦੇ ਕੈਂਸਰ ਦਾ ਔਰਤਾਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਸਕਰੀਨਿੰਗ ਟੈਸਟ ਹੈ ਕਿ ਸਭ ਤੋਂ ਵੱਡਾ ਕਿ ਬ੍ਰੈਸਟ ਸੈਲਫ ਐਗਜ਼ਾਮੀਨੇਸ਼ਨ। ਇੱਕ ਔਰਤ ਨੇ ਕੀ ਕਰਨਾ, ਸਿਰਫ ਸ਼ੀਸ਼ੇ ਮੂਹਰੇ ਖੜੇ ਹੋ ਕੇ ਇੱਦਾਂ ਹੱਥ ਰੱਖ ਕੇ ਬ੍ਰੈਸਟ ਨੂੰ ਪੂਰੀ ਨੂੰ ਆਪਦੀ ਨੂੰ ਪੈਲਪੇਟ ਕਰਨਾ ਹੈ, ਠੀਕ ਹੈ ਜੀ, ਸਾਹਮਣੇ ਐਗਜ਼ਾਮਿਨ ਕਰਨਾ ਵੀ ਉਹਨਾਂ ਦੀ ਸਿਮਿਟਰੀ ਸੇਮ ਹੈ। ਅਗਰ ਫੈਮਿਲੀ ਕੋਈ ਹਿਸਟਰੀ ਹੈ ਤਾਂ ਉਹਨੂੰ ਅਰਲੀ ਡਾਕਟਰ ਨੂੰ ਕੰਸਲਟ ਕਰਨ ਦੀ ਲੋੜ ਹੈ। ਉਸ ਤੋਂ ਬਾਅਦ ਐਕਸਰੇ ਮੈਮੋਗ੍ਰਾਫੀ ਹੈ 40 ਸਾਲ ਤੋਂ ਪਲੱਸ ਦੀ ਉਮਰ ਦੇ ਵਿੱਚ, ਅਗਰ ਉਦੋਂ ਘੱਟ ਦੀ ਉਮਰ ਦੇ ਵਿੱਚ ਕੋਈ ਸ਼ੱਕ ਦੇ ਦਾਇਰੇ 'ਚ ਆ ਰਿਹਾ ਹੈ ਤਾਂ ਸੋਨੋ ਮੈਮੋਗ੍ਰਾਫੀ ਹੈ। ਹੁਣ ਆਉਣ ਵਾਲੇ ਸਮੇਂ 'ਚ ਇਨਫਰਾਰੈਡ ਆ ਰਹੀ ਹੈ, ਜਿਹੜੀ ਕਿ ਤੁਹਾਡਾ ਦੱਸ ਸਕਦੇ ਬ੍ਰੈਸਟ ਟਿਸ਼ੂ ਦੇ ਵਿੱਚ ਕੋਈ ਇਨਫਲੇਮੇਸ਼ਨ ਤਾਂ ਨਹੀਂ ਆ ਰਹੀ। ਫਿਰ ਇਸੇ ਤਰ੍ਹਾਂ ਬੱਚੇਦਾਨੀ ਦਾ ਕੈਂਸਰ ਹੈ ਜਿਹੜਾ, ਉਹਦੇ ਵਿੱਚ ਕੀ ਕਰ ਸਕਦੇ ਹਾਂ ਕਿ ਪੈਪ ਸਮੀਅਰ ਬੋਲਦੇ ਆ ਉਹਨੂੰ, ਠੀਕ ਹੈ, ਔਰ ਫਿਰ ਦੂਰਬੀਨ ਨਾਲ ਜਾਂਚ ਕਰ ਸਕਦੇ ਹਾਂ, ਜਿਹਨੂੰ ਕੋਲਪੋਸਕੋਪੀ ਬੋਲਦੇ ਆ। ਅਗਰ ਤੁਹਾਨੂੰ ਕੋਈ ਡਾਊਟਫੁਲ ਏਰੀਆ ਲੱਗਦਾ ਤਾਂ ਉਸ ਹਿੱਸੇ 'ਚੋਂ ਪੀਸ ਲੈ ਸਕਦੇ ਹੋ। ਇਸ ਦੇ ਅਗਰ ਫਿਰ ਹੋਰ ਡਾਊਟਫੁਲ ਲੱਗਦਾ ਤੁਸੀਂ ਬਾਇਪਸੀ ਲੈ ਸਕਦੇ ਹੋ। ਅੰਤੜੀ ਦਾ ਕੈਂਸਰ ਹੈ, ਉਹਦੇ 'ਚ ਟਿਊਮਰ ਮਾਰਕਰਸ ਹੁੰਦੇ ਆ। ਅੰਡਕੋਸ਼ ਦਾ ਹੈਗਾ, ਉਹਦੇ 'ਚ ਟਿਊਮਰ ਮਾਰਕਰਸ ਨੇਗੇ। ਅਤੇ ਲੈਟਿਨ ਦੇ ਰਸਤੇ ਦੇ ਵਿੱਚ ਡਿਜੀਟਲ ਰੈਕਟਲ ਐਗਜ਼ਾਮੀਨੇਸ਼ਨ ਹੈ। ਪ੍ਰੋਸਟੇਟ ਦੇ ਵਿੱਚ ਟਿਊਮਰ ਮਾਰਕਰ ਹੈ। ਵੀ ਡਿਫਰੈਂਟ ਟਾਈਪਸ ਦੇ ਟਿਊਮਰ ਜਿਹੜੇ ਨੇ ਤਾਂ ਡਿਫਰੈਂਟ ਟਾਈਪਸ ਆਫ ਇਨਵੈਸਟੀਗੇਸ਼ਨਸ ਹੈ। ਜੋ ਜਿਸ ਤਰ੍ਹਾਂ ਬੰਦਿਆਂ ਦੇ ਵਿੱਚ ਓਰਲ ਕੈਵਿਟੀ ਦੇ ਕੈਂਸਰ ਜ਼ਿਆਦਾ ਕਾਮਨ ਹੈ, ਓਰਲ ਸਕਰੀਨਿੰਗ ਹੈ। ਓਰਲ ਸਕਰੀਨਿੰਗ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਡਾਕਟਰਸ ਨੂੰ ਟੀਮ ਨੂੰ ਟ੍ਰੇਨ ਕੀਤਾ ਜਾਣਾ ਬਣਦਾ, ਠੀਕ ਹੈ, ਅਤੇ ਜਿਹਦੇ ਵਿੱਚ ਓਰਲ ਕੈਵਿਟੀ ਨੂੰ ਐਗਜ਼ਾਮਿਨ ਕੀਤਾ ਜਾਂਦਾ ਹੈ। ਜਿੱਥੇ ਤੁਹਾਨੂੰ ਕੋਈ ਡਾਊਟਫੁਲ ਲੱਗਦਾ ਤਾਂ ਉੱਥੋਂ ਤੁਸੀਂ ਪੀਸ ਲੈ ਸਕਦੇ ਹੋ। ਸਰ, ਜਿਹੜੇ ਤੁਸੀਂ ਇਹ ਟੈਸਟ ਦੱਸਿਆ ਹੈ ਕਿ ਇੱਕ ਆਮ ਇਨਸਾਨ ਵੀ ਇਹ ਟੈਸਟ ਨੂੰ ਕਰਵਾ ਸਕਦਾ ਕੋਈ 6 ਮਹੀਨੇ 1 ਸਾਲ ਬਾਅਦ, ਤਾਂ ਕਿ ਉਹਨੂੰ ਪਤਾ ਲੱਗਦਾ ਰਹੇ ਵੀ ਉਹ ਸਿਹਤਮੰਦ ਹੈ ਜਾਂ ਨਹੀਂ ਹੈ, ਜਾਂ ਕੋਈ ਨੁਕਸਾਨ ਹੈ ਇਹਨਾਂ ਟੈਸਟਾਂ ਦਾ? ਸਰ, ਨਹੀਂ, ਨੋਰਮਲ ਤੌਰ 'ਤੇ ਨੁਕਸਾਨ ਕੋਈ ਨਹੀਂ ਹੈ, ਪਰ ਆਪਣੇ ਲੋਕਾਂ ਦੀ ਜਿਹੜੀ ਓਪੀਨੀਅਨ ਕੀ ਹੈ ਨਾ, ਆਪਣੇ ਲੋਕਾਂ ਨੂੰ ਤਾਂ ਇਹ ਕਹਿ ਦਿਓ ਕਿ ਜੇ ਕਿਸੇ ਨੂੰ ਬਲੱਡ ਟੈਸਟ ਤੁਸੀਂ ਕਹਿ ਦਿਓ ਨਾ, ਉਹ ਨੋਰਮਲ ਆ ਜਾਂ ਰਿਪੋਰਟ, ਉਹ ਕਹਿੰਦਾ ਯਾਰ ਇਹ ਤਾਂ ਨੋਰਮਲ ਆ ਗਿਆ, ਮੇਰੇ ਤਾਂ ਪੈਸੇ ਖਰਾਬ ਹੋ ਗਏ। ਇਹ ਵੀ ਆਪਣੀ ਅਵੇਅਰਨੈਸ ਨਹੀਂ ਹੈ, ਠੀਕ ਹੈ। ਲੋਕ ਕਹਿੰਦੇ ਵੀ ਜੇ ਕੁਛ ਕਰਾਇਆ ਨਾ ਤਾਂ ਉਹ ਨੋਰਮਲ ਹੋਣਾ ਚਾਹੀਦਾ, ਜਦੋਂ ਕਿ ਖੁਸ਼ ਇਹ ਹੋਣਾ ਚਾਹੀਦਾ ਯਾਰ ਨਹੀਂ ਮੈਂ ਟੈਸਟ ਕਰਾਇਆ, ਮੇਰਾ ਸਭ ਕੁਛ ਠੀਕ ਹੈ। ਤਾਂ ਇਸ ਕਰਕੇ ਜਿਹੜਾ ਸਕਰੀਨਿੰਗ ਹੈ ਨਾ ਜੇ, ਉਹ ਬਹੁਤ ਲੈਕਿੰਗ ਹੈ, ਕਿ ਜਿਹਦੇ ਲਈ ਕਿ ਸਕੂਲ ਦੇ ਐਜੂਕੇਸ਼ਨ ਲੈਵਲ ਤੋਂ ਲੈ ਕੇ ਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਇਹ ਅਵੇਅਰ ਕੀਤਾ ਜਾਣਾ ਚਾਹੀਦਾ ਵੀ ਯਾਰ ਨਹੀਂ, ਸਿਹਤ ਤੋਂ ਵੱਡਾ ਕੁਛ ਨਹੀਂ ਹੈ। ਅਗਰ ਅੱਜ ਤੁਸੀਂ ਹੈਲਦੀ ਹੋ ਤੇ ਤਦ ਹੀ ਸਾਰਾ ਕੁਛ ਹੈ। ਬਿਲਕੁਲ ਸਹੀ ਗੱਲ ਹੈ। ਤੇ ਸਰ, ਇੱਕ ਨਾ ਨਵਜੋਤ ਕੌਰ ਸਿੱਧੂ ਦੀ ਇੰਟਰਵਿਊ ਅਸੀਂ ਦੇਖੀ ਹੈ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸਬਜ਼ੀਆਂ ਤੇ ਜਿਹੜੇ ਫਰੂਟਸ ਖਾ ਕੇ ਉਹਨਾਂ ਨੇ ਕੈਂਸਰ ਨੂੰ ਮਾਤ ਦਿੱਤੀ ਹੈ। ਇਹਦੇ ਵਿੱਚ ਕਿੰਨੇ ਕਿ ਸਰ ਸੱਚਾਈ ਹੈ ਇਸ ਗੱਲ ਦੇ ਵਿੱਚ? ਉਹਨਾਂ ਨੇ ਬੜਾ ਇਹ ਪਾਪੂਲਰ ਹੋ ਰਹੀ ਹੈ, ਟਵੀਟ ਹੋ ਰਿਹਾ ਬਾਰ-ਬਾਰ ਜੀ ਕਿ ਮਰੈਕਲ ਡਾਈਟ, ਜਿਹਦੇ ਵਿੱਚ ਉਹਨੇ ਕਿਹਾ ਕਿ ਨਿੰਮ,
ਹਾਂਜੀ ਕੱਚੀ ਹਲਦੀ, ਤੁਲਸੀ ਦੇ ਡੈਰੀ ਪ੍ਰੋਡਕਟਸ ਦੇ ਉਹਨੂੰ ਬਿਲਕੁਲ ਸ਼ੂਗਰ ਨੂੰ ਬੰਦ ਕਰਕੇ ਵੀ ਅਸੀਂ ਕੈਂਸਰ ਦੇ ਸੈੱਲਾਂ ਨੂੰ ਭੁੱਖੇ ਮਾਰਤਾ। ਸਹੀ ਗੱਲ ਹੈ, ਹਾਂਜੀ ਇਹੀ ਕਿਹਾ ਉਹਨਾਂ ਨੇ। ਠੀਕ ਹੈ ਜੀ ਪਰ ਮੈਂ ਕਹਿਣਾ ਹੈਗਾ ਵੀ ਜਿਹੜੇ ਕੈਂਸਰ, ਜਿਸ ਤਰ੍ਹਾਂ ਮੈਂ ਪਹਿਲਾਂ ਉਦਾਹਰਨ ਦਿੱਤੀ ਵੀ ਕੈਂਸਰ ਇੱਕ ਅਮਰ ਬੇਲ ਦੀ ਤਰ੍ਹਾਂ ਹੈ। ਜੀ ਠੀਕ ਹੈ, ਉਹਨੂੰ ਕਿਸੇ ਸ਼ੂਗਰ ਜਾਂ ਇਕੱਲੇ ਇਹ ਨਹੀਂ ਵੀ ਭਾਈ ਉਹਨੇ ਦੁੱਧ ਪੀ ਕੇ ਵੱਡਾ ਹੋਣਾ ਹੈ, ਠੀਕ ਹੈ ਉਹਨੇ ਖੂਨ ਚੂਸ ਕੇ ਵੱਡਾ ਹੋਣਾ ਤੁਹਾਡਾ। ਠੀਕ ਹੈ ਜੀ ਠੀਕ ਹੈ ਠੀਕ ਹੈ ਜੀ ਤੋ ਇਸ ਕਰਕੇ ਠੀਕ ਹੈ ਡਾਇਟਰੀ ਪ੍ਰੋਡਕਟਸ ਜਿਹੜੇ ਨੇ ਇਮਿਊਨੋ ਬੂਸਟਰ ਨੇ। ਜੀ ਠੀਕ ਹੈ, ਜਿਹਨੂੰ ਕਹਿੰਦੇ ਬੋਡੀ ਦੀ ਇਮਿਊਨਿਟੀ ਨੂੰ ਵਧਾਉਂਦੇ ਆ, ਜਿਹੜਾ ਕਿ ਤੁਹਾਡੀ ਇੱਕ ਵੈਲ ਬੀਇੰਗ ਨੂੰ ਬੈਟਰ ਕਰਦੇ ਆ ਤੇ ਕੀਮੋਥੈਰੇਪੀ ਟੋਲਰੇਟ ਕਰਨ 'ਚ ਜਾਂ ਟ੍ਰੀਟਮੈਂਟ ਬੈਟਰ। ਠੀਕ ਹੈ ਜੀ ਮੈਂ ਤੁਹਾਨੂੰ ਕੁਝ ਫੋਟੋਗ੍ਰਾਫ ਦਿਖਾਣਾ। ਹਾਂਜੀ ਇਹ ਹੈਗਾ ਵੀ ਇਹੀ ਚੀਜ਼ ਹੋ ਰਿਹਾ ਨਾ, ਮਿਰਾਕਲ ਡਾਈਟ ਬੀਟਸ ਦਾ ਸਟੇਜ 4 ਕੈਂਸਰ। ਹਾਂਜੀ ਠੀਕ ਹੈ, ਪਰ ਉਹਦੇ ਜਿਹੜੇ ਇਗਨੋਰੈਂਟ ਹੁਣ ਦੇਖੋ ਅਸੀਂ ਅਦਰਵਾਈਜ਼ ਅਸੀਂ ਵੀ ਇਹ ਦੁਆਵਾਂ ਕਰਦੇ ਹਾਂ ਵੀ ਕੈਂਸਰ ਮਰੀਜ਼ ਠੀਕ ਹੋਵੇ। ਹਾਂਜੀ ਠੀਕ ਹੈ, ਪਰ ਨਾਲ ਅਸੀਂ ਬੀਇੰਗ ਏ ਡਾਕਟਰ ਅਸੀਂ ਇਹ ਵੀ ਜ਼ਿੰਮੇਵਾਰੀ ਸਮਝਦੇ ਹਾਂ ਵੀ ਯਾਰ ਨਹੀਂ, ਨਾਲ ਲੋਕਾਂ ਨੂੰ ਅਗਰ ਇਸ ਤਰ੍ਹਾਂ ਦੀ ਪਰਸਨੈਲਿਟੀ ਠੀਕ ਹੋਈ ਹੈ ਨਾ, ਉਹਨੂੰ ਐਕਚੁਅਲ ਫੈਕਟਸ ਲੋਕਾਂ ਸਾਹਮਣੇ ਦੱਸਣੇ ਚਾਹੀਦੇ ਵੀ ਯਾਰ ਕੈਂਸਰ ਤੋਂ ਲੜਨ ਦੀ ਵੀ ਡਰਨ ਦੀ ਲੋੜ ਨਹੀਂ, ਲੜਨ ਦੀ ਲੋੜ ਹੈ, ਕਿਉਂਕਿ ਇਹਦਾ ਐਵੀਡੈਂਸ ਬੇਸਡ ਟ੍ਰੀਟਮੈਂਟ ਹੋਇਆ ਹੈ। ਡਾਇਟਰੀ ਫੈਕਟਰ ਹੈ ਬਿਲਕੁਲ ਇੱਕ ਚੰਗੀ ਚੀਜ਼ ਹੈ ਕਿ ਪੇਸ਼ੈਂਟ ਕੇਅਰ ਹੋ ਰਹੀ ਹੈ, ਫੈਮਿਲੀ ਸਪੋਰਟ ਨਾਲ ਹੈ, ਚੰਗੀ ਡਾਈਟ ਲੈ ਰਹੇ ਨੇ, ਇਹਨੇ ਹੈਲਪ ਕੀਤਾ। ਇਹ ਸਾਡੇ ਲੀਡਿੰਗ ਡਾਕਟਰਸ ਨੇ, ਜਿਸ ਤਰ੍ਹਾਂ ਡਾਕਟਰ ਨਵਦੀਪ ਸਿੰਘ ਨੇ ਏਮਜ਼ ਦੇ ਵਿੱਚ ਹੀ ਮੇਰੇ ਨਾਲ ਪਾਸ ਆਊਟ ਹੋਏ ਹੋਏ ਨੇ, ਮੇਰੇ ਤੋਂ 1 ਸਾਲ ਜੂਨੀਅਰ ਸੀਗੇ ਪਰ ਹੁਣ ਇੱਥੇ ਦੇ ਲੀਡਿੰਗ ਸੀਨੀਅਰ ਕੰਸਲਟੈਂਟ ਹੈ। ਇਹਨਾਂ ਨੇ ਵੀ ਇਸ ਚੀਜ਼ ਨੂੰ ਕੁਐਸਚਨ ਕੀਤਾ ਵੀ ਐਕਸੈਪਟ ਮਾਈ ਰਿਗਾਰਡਸ, it's good that she is disease free. From this clip it is evident that diet as advocated by your good self is the only way to treat the stage 4 cancer. Did your wife get chemotherapy? ਠੀਕ ਹੈ ਵੀ ਜਿਹੜਾ ਪੱਖ ਆਪਾਂ ਇੱਕ ਨਹੀਂ ਦੱਸਿਆ ਉਹ ਹੈਗਾ ਵੀ ਜਿਹੜੀ ਸਟੈਂਡਰਡ ਐਵੀਡੈਂਸ ਬੇਸਡ ਟ੍ਰੀਟਮੈਂਟ ਹੈ ਉਹ ਮਰੀਜ਼ ਨੇ ਵੀ ਲੈਤੀ ਹੈ, ਜਿਹਦੇ ਕਿ ਪ੍ਰੂਫ ਖੁਦ ਬੋਲਦੇ ਨੇ। ਠੀਕ ਹੈ, ਇਹ ਕੀਮੋਥੈਰੇਪੀ ਡਰੱਗਸ ਹੈ। ਇਸ ਦੇ ਬ੍ਰੈਸਟ ਕੈਂਸਰ ਦੇ ਵਿੱਚ ਇੱਕ ਐਂਥਰਾਸਾਈਕਲਿਨ ਬੇਸਡ ਕੀਮੋਥੈਰੇਪੀ ਹੁੰਦੀ ਹੈ, ਰੈੱਡ ਕਲਰ ਜਿਹਨੂੰ ਅਸੀਂ ਬੋਲਦੇ ਹਾਂ, ਉਹ ਮਰੀਜ਼ ਨੂੰ ਡਿਲੀਵਰ ਹੋ ਰਹੀ ਹੈ। ਉਹਨੂੰ ਐਲੋਪੇਸ਼ੀਆ ਹੈਗਾ ਜਿਹਨੂੰ ਕਹਿੰਦੇ ਹੇਅਰ ਲਾਸ ਹੋਣਾ, ਜਿਹੜਾ ਕਿ ਕੀਮੋਥੈਰੇਪੀ ਦਾ ਇੱਕ ਸਾਈਡ ਇਫੈਕਟ ਹੈ। ਠੀਕ ਹੈ ਜੀ ਡਾਕਟਰਸ ਨੇ ਠੀਕ ਹੈ ਫਿਰ ਕਈਆਂ ਨੇ ਇਹ ਵੀ ਪਾਏਗਾ ਵੀ ਇਸ ਦਿਸ ਹਲਦੀ ਜਿਹੜਾ ਅਸੀਂ ਇਨਫਿਊਜ਼ਨ ਦੇ ਰਹੇ ਹਾਂ। ਠੀਕ ਹੈ, ਹਾਲਾਂਕਿ ਅਸੀਂ ਇਹਨੂੰ ਮੈਂ ਸਪੋਰਟ ਨਹੀਂ ਕਰਦਾ, ਪਰ ਮੈਂ ਕਹਿੰਦਾ ਵੀ ਬੀਇੰਗ ਇੱਕ ਗੁੱਡ ਪੋਲੀਟੀਸ਼ੀਅਨ, ਵਰਲਡ ਰਿਨੋਲਡ ਪਰਸਨੈਲਿਟੀ ਜਿਹਨੂੰ ਲੋਕ ਸੁਣਦੇ ਨੇ, ਉਹਨਾਂ ਨੂੰ ਉਲਟਾ ਅਗਰ ਇਹ ਠੀਕ ਹੋਏ ਨੇਗੇ ਇਹਨੂੰ ਇੱਕ ਅੱਛਾ ਲੋਕਾਂ ਨੂੰ ਗਾਈਡ ਕਰਨ ਲਈ ਵਰਤਣਾ ਚਾਹੀਦਾ, ਕਿਉਂਕਿ ਆਪਣੇ ਲੋਕਾਂ ਵਿੱਚ ਤਾਂ ਮਿੱਥ ਵੈਸੇ ਹੀ ਬਹੁਤ ਨੇ। ਇਹ ਹੈ ਵੀ ਲੋਕ ਨੂੰ ਕੋਈ ਇਹ ਕਹਦੇ ਵੀ ਜਦ ਫਲਾਣੀ ਜਗ੍ਹਾ ਨਾ ਸਵਾਦ ਦੀ ਚੁੰਡੀ ਨਾਲ ਠੀਕ ਹੋ ਰਿਹਾ ਤਾਂ ਲੋਕ ਉਧਰ ਨੂੰ ਭੱਜ ਲੈਣਗੇ। ਤਾਂ ਜਿਹੜਾ ਇਹਨਾਂ ਦੀ ਇਹ ਟਵੀਟ ਹੋ ਰਿਹਾ ਨਾ, ਇਹਦੇ ਨਾਲ ਮਰੀਜ਼ਾਂ ਦਾ ਭਲਾ ਹੋਣ ਦੀ ਬਜਾਏ ਨੁਕਸਾਨ ਹੋਏਗਾ। ਔਰ ਦੂਸਰਾ ਹੁੰਦਾ ਕਿ ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਨਾ ਸ਼ੁਕਰੀ ਹੋ ਜੀ ਆਪਾਂ, ਵੀ ਜਿਹੜੇ ਡਾਕਟਰਸ ਨੇ ਤੁਹਾਨੂੰ ਟ੍ਰੀਟ ਕੀਤਾ ਐਕਚੁਅਲ ਜਿਹੜੀ ਫੈਕਟ ਆਏ ਨੇ। ਠੀਕ ਹੈ, ਮੈਂ 20 ਸਾਲਾਂ ਤੋਂ ਪ੍ਰੈਕਟਿਸ ਕਰ ਰਿਹਾ। ਠੀਕ ਹੈ, ਅਸੀਂ ਕਹਿੰਦੇ ਆ ਡਾਈਟ ਦਾ ਇੱਕ ਰੋਲ ਹੈ ਪਰ ਇਮਿਊਨਿਟੀ ਬੂਸਟਰ। ਠੀਕ ਹੈ, ਪਰ ਇਹ ਨਹੀਂ ਵੀ ਤੁਸੀਂ ਕਹੋ ਜੀ ਕੋਈ ਬੰਦਾ ਕੋਈ ਯਾਰ ਮੈਂ ਤਾਂ ਕੈਂਸਰ ਸੈੱਲ ਭੁੱਖੇ ਮਾਰ ਦੂੰਗਾ। ਠੀਕ ਹੈ, ਤਾਂ ਉਲਟਾ ਮਰੀਜ਼ਾਂ ਨੂੰ ਤਾਂ ਜ਼ਿਆਦਾ એનર્ਜੀ, ਜ਼ਿਆਦਾ ਅੱਛੀ ਡਾਈਟ ਚਾਹੀਦੀ ਹੈ। ਠੀਕ ਹੈ, ਇਸ ਨੂੰ ਲੈ ਕੇ ਨੈੱਟ ਤੇ ਬਹੁਤ ਸਾਰੇ ਕਨਫਿਊਜ਼ਨ ਨੇ। ਕਈ ਲੋਕ ਮਿਲਕ ਪ੍ਰੋਡਕਟਸ ਬੰਦ ਕਰਾ ਦਿੰਦੇ ਆ, ਕਈ ਲੋਕ ਸ਼ੂਗਰ ਬੰਦ ਕਰਾ ਦਿੰਦੇ ਆ। ਅਸੀਂ ਡੈਫੀਨੇਟਲੀ ਕਹਿੰਦੇ ਹਾਂ ਕਿ ਹਲਦੀ ਜਿਹੀ ਚੀਜ਼ਾਂ ਜਦੋਂ ਆਪਣੀ ਰਸੋਈ ਦੇ ਵਿੱਚ ਸੀਗੀਆਂ ਤਾਂ ਮੈਂ ਪਹਿਲੇ ਵਰਡ ਯੂਜ਼ ਹੈ, ਇਹ ਚੀਜ਼ਾਂ ਆਪਣੀ ਰਸੋਈ ਚੋਂ ਮਿਸ ਹੋ ਗਈਆਂ। ਠੀਕ ਹੈ, ਇਹ ਇਮਿਊਨਿਟੀ ਜੋ ਬਾਡੀ ਦੀ ਇਮਿਊਨਿਟੀ ਨੂੰ ਮੇਨਟੇਨ ਰੱਖਦੀ ਸੀ। ਜਿਉਂ ਇਮਿਊਨਿਟੀ ਤੁਹਾਡੀ ਕਮਜ਼ੋਰ ਹੋਈ ਜਾਂਦੀ ਹੈ, ਇਹ ਕੈਂਸਰ ਨੂੰ ਐਕਸਪੋਜ਼ ਹੋਇਆ ਜਿਹੜਾ ਪ੍ਰੀਵੈਂਸ਼ਨ ਦੇ ਵਿੱਚ ਜ਼ਿਆਦਾ ਬੈਟਰ ਕੰਮ ਕਰਦੀਆਂ ਨੇ ਰੈਦਰ ਦੈਨ ਕਿਉਰ। ਠੀਕ ਹੈ, ਇਹ ਈਵਨ ਸਾਡਾ ਟਾਟਾ ਮੈਮੋਰੀਅਲ ਹਸਪੀਟਲ ਹੈ, ਉੱਥੇ ਦੇ 262 ਡਾਕਟਰਾਂ ਨੇ ਇਹ ਲਿਖ ਕੇ ਦਿੱਤਾ ਹੈ। ਠੀਕ ਹੈ ਵੀ ਠੀਕ ਹੈ ਸਿੱਧੂ ਸਾਹਿਬ ਮੈਮ ਠੀਕ ਹੋਏ ਨੇ, ਅਸੀਂ ਵੀ ਦੁਆਵਾ ਕਰਦੇ ਹਾਂ ਵੀ ਸਾਡੇ ਸਾਰੇ ਮਰੀਜ਼ ਹੀ ਠੀਕ ਹੋ ਕੇ ਹੋ ਜਾਣ। ਠੀਕ ਹੈ, ਸਟੇਜ 4 ਦੇ ਵਿੱਚ ਵੀ। ਪਰ ਸਟੇਜ ਜਿਹੜਾ ਬ੍ਰੈਸਟ ਕੈਂਸਰ ਹੈ ਨਾ, ਇਹਨੂੰ ਜੇ ਕਹਿੰਦਾ ਇਹਦੇ ਵਰਗਾ ਨਰਮ ਕੈਂਸਰ ਵੀ ਕੋਈ ਨਹੀਂ, ਇਹਦੇ ਵਰਗਾ ਭੈੜਾ ਵੀ ਕੋਈ ਨਹੀਂ। ਠੀਕ ਹੈ, ਕਿਉਂਕਿ ਇਹਦੇ 'ਚ ਜਿਹੜੀ ਟ੍ਰੀਟਮੈਂਟ ਡਿਪੈਂਡ ਕਰਦੀ ਹੈ ਬਹੁਤ ਸਾਰੇ ਫੈਕਟਰ ਨੇ ਜਿਹਨਾਂ ਨੂੰ ਅਸੀਂ ਚੇਂਜ ਕਰ ਸਕਦੇ ਹਾਂ, ਜਿਹੜੇ ਹੈ ਕਿ ਨਹੀਂ ਇਹਨੂੰ ਚੇਂਜ ਨਹੀਂ ਕਰ ਸਕਦੇ। ਉਹਦੇ 'ਚ ਏਜ ਫੈਕਟਰ ਤੋਂ ਲੈ ਕੇ ਮਰੀਜ਼ ਦੀ ਫੈਮਿਲੀ ਹਿਸਟਰੀ, ਮਰੀਜ਼ ਦੀ ਹਿਸਟੋਪੈਥੋਲੋਜੀ ਕੀ ਹੈ, ਉਹਦਾ ERP ਸਟੇਟਸ ਕੀ ਹੈ, ਉਹਦੀ ਕਿਸਮ ਕੀ ਹੈ, ਵੀ ਲੋ ਰਿਸਕ, ਇੰਟਰਮੀਡੀਏਟ ਰਿਸਕ, ਹਾਈ ਰਿਸਕ। ਠੀਕ ਹੈ, ਤੇ ਸਾਡੇ ਕੋਲ ਪੇਸ਼ੈਂਟ ਸਰਵਾਈਵ ਕਰਦੇ ਨੇ। ਠੀਕ ਹੈ, ਸਾਡੇ ਕੋਲ ਹੁਣ ਮੈਂ ਕੱਲ੍ਹ ਹੀ ਮੇਰੇ ਕੋਲ 2 ਪੇਸ਼ੈਂਟ ਇਸ ਤਰ੍ਹਾਂ ਦੇ ਸੀ ਜਿਹੜੇ ਕਿ 37 ਈਅਰਸ। ਠੀਕ ਹੈ, ਮੈਟਾਸਟੈਟਿਕ ਡਿਜ਼ੀਜ਼। ਠੀਕ ਹੈ, ਤੇ ਸ਼ੀ ਇਜ਼ ਸਰਵਾਈਵਿੰਗ ਫॉर ਲਾਸਟ 5 ਈਅਰਸ। ਠੀਕ ਹੈ ਜੀ, ਉਹਦੇ ਅਸੀਂ ਗੁੱਡ ਫੈਕਟਰ ਨੂੰ ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ, ਹੁਣ ਮੰਨ ਲਓ ਉਹਦੇ ਪ੍ਰੋਗਰੈਸ ਹੋ ਗਈ ਇੱਕ ਪੇਸ਼ੈਂਟ ਦੇ ਡਿਜ਼ੀਜ਼ ਦੇ ਲਿਵਰ ਦੇ ਵਿੱਚ ਆ ਗਈ, ਤਾਂ ਉਹਨੂੰ ਅਸੀਂ ਪੋਜ਼ਿਟਿਵ ਫੈਕਟਰ ਹੀ ਲੈ ਕੇ ਚੱਲਦੇ ਹਾਂ ਵੀ ਭਾਈ ਤੇਰੇ ਪਹਿਲਾਂ ਟਾਰਗੇਟਡ ਕੰਮ ਕੀਤੀ ਹੈ, ਹੁਣ ਤੂੰ ਹੌਸਲਾ ਰੱਖਣਾ, ਚੰਗੀ ਡਾਈਟ ਰੱਖਣੀ ਹੈ, ਕਿਉਂਕਿ ਲਾਈਨ ਆਫ ਟ੍ਰੀਟਮੈਂਟ ਚੇਂਜ ਕਰਨੀ ਪੈ ਰਹੀ ਹੈ।
ਠੀਕ ਹੈ ਤਾਂ ਵੀ ਪੇਸ਼ੈਂਟ ਸਰਵਾਈਵ ਕਰਦੇ ਨੇ, ਠੀਕ ਹੈ, ਪਰ ਉਹਦੇ ਚ ਜਦੋਂ ਜਿਹੜੇ ਗੁੱਡ ਅੱਛੀ ਪਰਸਨੈਲਿਟੀਜ਼ ਨੇ ਨਾ, ਉਹਨਾਂ ਨੂੰ ਇਸ ਚੀਜ਼ ਨੂੰ ਉਲਟਾ ਲੋਕਾਂ ਨੂੰ ਇੱਕ ਕਹਿੰਦੇ ਹੁੰਦੇ ਨੇ ਵੀ ਚੰਗਾ ਮੈਸੇਜ ਦੇਣ ਵਾਲੇ ਪਾਸੇ ਜਾਣਾ ਚਾਹੀਦਾ ਵੀ ਤੁਸੀਂ ਐਵੀਡੈਂਸ ਬੇਸਡ ਟ੍ਰੀਟਮੈਂਟ ਆ ਉਹ ਕਰਾਓ, ਅੰਕੋਲੋਜੀ ਹੈ ਉਹਨੂੰ ਕਰਾਓ, ਕਿਉਂਕਿ ਸਰਕਾਰ ਦੇਖੋ ਕਿੰਨੀ ਉਹ ਕਰ ਰਹੀ ਹੈ ਆਯੁਸ਼ਮਾਨ ਸਕੀਮ ਦੇ ਤਹਿਤ ਅੰਕੋਲੋਜੀ ਪੇਸ਼ੈਂਟਸ ਲਈ ਸਭ ਤੋਂ ਪਹਿਲੇ ਪ੍ਰਾਇੋਰਟੀ ਹੈ ਟ੍ਰੀਟਮੈਂਟ ਕਰਦੀ, ਕਿ ਉਹ ਸਰਕਾਰ ਅਰਬਾਂ ਰੁਪਏ ਉਸ ਤੇ ਲਾ ਰਹੀ ਹੈ। ਅਵੇਅਰਨੈਸ ਪ੍ਰੋਗਰਾਮ ਨੂੰ ਲੈ ਕੇ ਬਹੁਤ ਪੈਸਾ ਖਰਚਿਆ ਜਾ ਰਿਹਾ। ਮੇਰੇ ਕਲੀਗ ਨੇ ਇੱਕ ਡਾਕਟਰ ਅਭਿਸ਼ੇਕ ਸ਼ੰਕਰ, ਕਿ ਉਹਨਾਂ ਨੇ ਵੀ ਇਹ ਚੀਜ਼ ਹੈ, ਉਹਨਾਂ ਦਾ ਸਰਵਾਈਵਰਸ਼ਿਪ ਹੈ ਮੇਨ, ਠੀਕ ਹੈ, ਨਾਓ ਹੀ ਇਜ਼ ਇਨ ਏਮਜ਼, ਤੇ ਕਈ ਸਾਰੀ ਇੰਟਰਨੈਸ਼ਨਲ ਉਹਨਾਂ ਦੇ ਜਿਹੜੇ ਕਿ ਮੈਂਬਰ ਨੇ, ਉਹਨਾਂ ਨੇ ਵੀ ਇਹੀ ਕਹੇਗਾ ਵੀ ਠੀਕ ਹੈ ਇੱਕ ਸਰਵਾਈਵਰਸ਼ਿਪ ਹੈ। ਅਸੀਂ ਉਲਟਾ ਜੋ ਅਸੀਂ ਕਈ ਵਾਰ ਪ੍ਰੋਗਰਾਮ ਕਰਦੇ ਹਾਂ ਵਰਲਡ ਕੈਂਸਰ ਹੈਲਥ ਕੇਅਰ ਤੇ ਜਾਂ ਅਵੇਅਰਨੈਸ ਤੇ, ਵੀ ਕਾਲ ਸਰਵਾਈਵਰਸ, ਠੀਕ ਹੈ, ਉਹਨਾਂ ਨੂੰ ਅਸੀਂ ਕਹਿੰਦੇ ਵੀ ਤੁਸੀਂ ਆਪਦਾ ਐਕਸਪੀਰੀਅੰਸ ਸ਼ੇਅਰ ਕਰੋ ਵੀ ਕੀ ਹੈ, ਤਾਂ ਸਾਰੇ ਕਹਿੰਦੇ ਵੀ ਅਸੀਂ ਸਟੈਂਡਰਡ ਟ੍ਰੀਟਮੈਂਟ ਲੈਤੀ ਹੈ, ਦੈਟਸ ਵਾਈ ਵੀ ਆਰ ਹੇਅਰ। ਠੀਕ ਹੈ ਜੀ। ਤੋ ਆਪਣੇ ਕੋਲ ਸਰ ਹਸਪੀਟਲ ਵਿੱਚ ਕਿਹੜੇ ਟੈਸਟ ਨੇ ਸਰ ਇੱਥੇ ਕੈਂਸਰ ਨੂੰ ਲੈ ਕੇ, ਕੈਂਸਰ ਨੂੰ ਲੈ ਕੇ ਸਾਰੇ ਟੈਸਟ ਨੇ, ਮੁੱਢਲੀ ਸਕਰੀਨਿੰਗ ਤੋਂ ਲੈ ਕੇ ਮੁੱਢਲੀ ਇਨਵੈਸਟੀਗੇਸ਼ਨ, ਰੂਟੀਨ ਬਲੱਡ ਇਨਵੈਸਟੀਗੇਸ਼ਨ ਹੋ ਗਏ, ਟਿਊਮਰ ਮਾਰਕਰ ਹੋ ਗਏ, ਅਲਟਰਾਸਾਊਂਡ, ਸੀਟੀ ਸਕੈਨ, ਠੀਕ ਹੈ, ਪੈਟ ਸਕੈਨ ਸਾਡੇ ਇਨ ਫਿਊਚਰ ਪ੍ਰੈਗਬਾ ਦੇ ਵਿੱਚ ਪਲਾਨ ਹੈਗਾ, ਠੀਕ ਹੈ, ਤੇ ਟ੍ਰੀਟਮੈਂਟ ਪਾਰਟ ਨੂੰ ਲੈ ਕੇ ਸਾਡੀ ਪੂਰੀ ਕੰਬਾਈਨਡ ਟੀਮ ਹੈ, ਸਰਜੀਕਲ ਓਨਕੋਲੋਜਿਸਟ ਤੋਂ ਲੈ ਕੇ ਰੇਡੀਏਸ਼ਨ ਓਨਕੋਲੋਜਿਸਟ ਦੀ ਸਾਡੇ ਕੋਲ 3 ਬੱਚਿਆਂ ਦੀ ਟੀਮ ਹੈਗੀ, ਤੇ ਉਸੇ ਦਾ ਸਾਡੇ ਕੋਲ ਪੂਰੀ ਜਿਹੜੀ ਪਿੱਛੇ ਟੈਕਨੀਕਲ ਸਪੋਰਟ ਹੈ, ਰੇਡੀਏਸ਼ਨ ਸੇਫਟੀ ਫੀਸਰਸ ਨੇਗੇ, ਤੇ ਅਗਰ ਰੇਡੀਓ ਡਾਇਗਨੋਸਿਸ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ ਅਲਟਰਾਸਾਊਂਡ, ਮੈਮੋਗ੍ਰਾਫੀ, ਸੀਟੀ ਸਕੈਨ, MRI, ਐਵਰੀਥਿੰਗ ਇਜ਼ ਦੇਅਰ। ਔਰ ਉਸ ਤੋਂ ਬੈਟਰ ਹੈ ਵੀ ਜਿਹੜਾ ਸਪੋਰਟ ਲਈ ਸਾਨੂੰ ICU ਕੇਅਰ ਚਾਹੀਦਾ ਹੁੰਦਾ ਹੈ, ਸਾਰੇ ਪੇਸ਼ੈਂਟ ਨੂੰ ਜ਼ਰੂਰੀ ਨਹੀਂ ਵੀ ਕੈਂਸਰ ਹੈ, ਉਹਨੂੰ ਹੋਰ ਕੋਈ ਤਕਲੀਫ ਨਹੀਂ ਹੋ ਸਕਦੀ, ਉਸ ਦੇ ਲਈ ਸਾਡੇ ਕੋਲ ਜਿਹੜਾ ਪਿੱਛੇ ਡਾਇਲਿਸਿਸ ਜਾਂ ਮੈਡੀਕਲ ਦੀ ਸਪੋਰਟ ਹੈ। ਠੀਕ ਹੈ ਜੀ। ਤੇ ਸਰ ਆਪਣਾ ਹਸਪੀਟਲ ਸਰ ਕਿੱਥੇ, ਤੁਸੀਂ ਅਵੇਲੇਬਲ ਕਿੱਥੇ ਰਹਿੰਦੇ ਹੋ, ਅਗਰ ਤੁਹਾਡੇ ਤੱਕ ਕੰਟੈਕਟ ਅਵੇਲੇਬਲ ਜਿਹੜਾ ਦੇਖੋ ਮੈਂ ਮੇਨ ਅਗਰ ਤਾਂ ਕੋਈ ਕੀਮੋਥੈਰੇਪੀ ਰਿਲੇਟਡ ਹੀ ਪਾਰਟ ਦੇਖਣਾ ਹੋਵੇ ਜਾਂ ਕੋਈ ਸਰਜੀਕਲ ਰਿਲੇਟਡ, ਖਾਸ ਤੌਰ 'ਤੇ ਗੈਸਟ੍ਰੋ ਸਰਜਰੀਜ਼ ਨੇ ਜਿਹੜੀਆਂ ਸਾਡੀਆਂ GI ਕਾਮਨ ਨੇ, ਤਾਂ ਉਹ ਮੈਂ ਬੰਬੇ ਗੈਸਟ੍ਰੋ ਐਂਡ ਕੈਂਸਰ ਇੰਸਟੀਚਿਊਟ 'ਚ ਹੁੰਦਾ ਹੈਗਾ, ਸਵੇਰੇ 9 ਵਜੇ 9:30 ਤੋਂ ਲੈ ਕੇ 12 ਵਜੇ ਤੱਕ। 12 ਵਜੇ ਤੋਂ ਬਾਅਦ ਮੈਂ ਪ੍ਰੈਗਮਾ ਮੈਡੀਕਲ ਇੰਸਟੀਚਿਊਟ ਹੈ ਸਾਡਾ, ਦੈਟ ਇਜ਼ ਏ ਮਲਟੀ ਸਪੈਸ਼ਲਿਟੀ 350 ਬੈਡਡ ਹਸਪੀਟਲ ਹੈ, ਜਿਹਦੇ 'ਚ ਫੁੱਲ ਫਲੈਜ ਸਾਡੇ ਕੋਲ ਅੰਕੋਲੋਜੀ ਸੈਟਅਪ ਹੈ with all specialties support। ਠੀਕ ਹੈ। ਇੱਕ ਲਾਸਟ ਸਵਾਲ ਸਰ ਮੇਰਾ ਇਹ ਕਿ ਇੱਕ ਸਿਹਤਮੰਦ ਇਨਸਾਨ ਨੂੰ ਕੈਂਸਰ ਨਾ ਹੋਵੇ ਤਾਂ ਉਸ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕੋਈ ਐਕਸਰਸਾਈਜ਼ ਹੋ ਗਿਆ ਜਾਂ ਫੂਡ ਸੰਬੰਧੀ ਤੁਸੀਂ ਅਗਰ ਕੁਝ ਬੋਲਣਾ ਚਾਹੋ ਤਾਂ? ਬਿਲਕੁਲ ਹੈਲਦੀ ਡਾਈਟ ਜ਼ਰੂਰੀ ਹੈ, ਠੀਕ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਮਰੀਜ਼ ਨੂੰ ਇਹ ਕਹਿੰਦੇ ਸੀ ਸਮੋਕਿੰਗ ਜਾਂ ਅਲਕੋਹਲ ਤੋਂ ਦੂਰ ਰਹਿਣਾ ਹੈ, ਠੀਕ ਹੈ, ਇਹ ਮੇਨ ਪਹਿਲਾਂ ਕਿਹਾ ਜਾਂਦਾ ਸੀ, ਪਰ ਹੁਣ ਜਿਹੜਾ ਦੱਸਿਆ ਜਾਂਦਾ ਵੀ ਭਾਈ ਅੱਛੀ ਡਾਈਟ ਲੈਣੀ ਹੈ, ਜਿਹਦੇ ਵਿੱਚ ਫਰੂਟਸ, ਵੱਧ ਤੋਂ ਵੱਧ ਪਾਣੀ, ਠੀਕ ਹੈ, ਚੰਗੀਆਂ ਸਬਜ਼ੀਆਂ, ਠੀਕ ਹੈ, ਤੇ ਖਾਸ ਤੌਰ ਤੇ ਜਿਹੜਾ ਯੋਗਾ, ਡੇਲੀ ਦੀ ਐਕਸਰਸਾਈਜ਼ ਵੀ ਘੱਟ ਤੋਂ ਘੱਟ 5000 ਕਦਮ ਤੁਸੀਂ ਡੇਲੀ ਚੱਲੋ, ਤੇ ਉਹ ਆਪਦੇ ਆਪ 'ਚ ਇੱਕ ਹੈਲਦੀ ਹੈ, ਠੀਕ ਹੈ। ਤੋ ਦੂਸਰਾ ਇੱਕ ਮੈਂ ਜਿਹੜਾ ਮੈਸੇਜ ਨਾਲ ਦੇਣਾ ਚਾਹਾਂਗਾ ਕਿ ਕੈਂਸਰ ਨੂੰ ਲੈ ਕੇ ਨਾ ਲੋਕਾਂ ਦੇ ਵਿੱਚ ਬਹੁਤ ਸਾਰੇ ਕੈਂਸਰ ਲਈ ਟਾਈਮ ਸਿਰ ਇਲਾਜ ਕਿਉਂ ਨਹੀਂ ਕਰਾ ਪਾਉਂਦੇ, ਕਿ ਲੋਕਾਂ ਦੇ ਵਿੱਚ ਮਿੱਥ ਹੈ ਕਿ ਯਾਰ ਕੈਂਸਰ ਦਾ ਇਲਾਜ ਬਹੁਤ ਮਹਿੰਗਾ ਹੈ, ਠੀਕ ਹੈ। ਸਰਕਾਰ ਬਹੁਤ ਵੱਡੀ ਸਪੋਰਟ ਲੈ ਕੇ ਆਈ ਹੈ, ਪਹਿਲਾਂ CM ਫੰਡ ਸਕੀਮ ਸੀਗੀ, ਤੇ ਹੁਣ ਜਿਹੜਾ ਆਯੁਸ਼ਮਾਨ ਸਕੀਮ ਹੈ ਉਹਦੇ ਤਹਿਤ ਸਾਡੇ ਹਸਪੀਟਲ ਇੰਪੈਂਡੈਂਟ ਨੇ, ਦੋਨੋਂ ਹੀ ਹਸਪੀਟਲ, ਤੇ ਜਿਹਦੇ ਵਿੱਚ ਆਲਮੋਸਟ ਇੱਕ ਬਾਇਓਪਸੀ ਰਿਪੋਰਟ ਜਦੋਂ ਆ ਗਈ ਉਸ ਤੋਂ ਬਾਅਦ ਸਾਰਾ ਇਲਾਜ ਫ੍ਰੀ ਹੈ, ਤੇ 5 ਲੱਖ ਤੱਕ ਦਾ ਜੇ ਤੱਕ ਫੈਸਿਲਿਟੀ ਸੀਗੀ, ਹੁਣ ਆਉਣ ਵਾਲੇ ਸਮੇਂ 'ਚ ਇਨਹਾਂਸਮੈਂਟ ਲਈ ਆ ਰਹੇ ਹੈ। ਔਰ ਪਿੱਛੇ ਸਾਡੀ ਟੀਮ ਆਈ ਸੀ ਤਾਂ ਉਹ ਕਹਿੰਦੀ ਵੀ ਅਗਰ ਕਿਸੇ ਮਰੀਜ਼ ਦਾ ਕੋਈ ਖਤਮ ਵੀ ਹੋ ਜਾਂਦਾ ਕਾਰਡ ਤਾਂ ਉਹ 'ਤੇ ਤੁਸੀਂ ਇੱਕ ਸਪੈਸ਼ਲ ਐਪਲੀਕੇਸ਼ਨ ਦੇ ਕੇ ਇਨਹਾਂਸਮੈਂਟ ਪਾ ਸਕਦਾ, ਤੇ ਜਿਹਦੇ ਤਹਿਤ ਮਰੀਜ਼ ਦਾ ਇਲਾਜ ਨਹੀਂ ਰੁਕਦਾ। ਔਰ ਜੋ ਮੇਰਾ ਤਜਰਬਾ ਇਹ ਹੈ ਵੀ ਅਗਰ 95% ਮਰੀਜ਼ਾਂ ਦਾ 5 ਲੱਖ ਦੇ ਵਿੱਚ ਇਲਾਜ ਹੋ ਜਾਂਦਾ ਹੈ, ਠੀਕ ਹੈ, ਉਹ ਮੇਨਟੇਨ ਵੀ ਰਹਿੰਦੇ ਨੇ, ਇਲਾਜ ਵੀ ਹੁੰਦਾ ਪ੍ਰੋਪਰ, ਅਗਰ ਐਵੀਡੈਂਸ ਬੇਸਡ ਇਲਾਜ ਕੀਤਾ ਜਾਵੇ।